वाहिगुरु साहिब जियो मुंदा संतोख शर्म पत चोले ध्यान की कर है विभूत खिंथा काल कुवारी काया जुगत डंडा परतीत मुंदा संतोख शर्म पत चोले ध्यान की कर है विभूत खिंथा काल कुवारी काया जुगत डंडा परतीत खिंथा काल कुवारी काया जुगत डंडा परतीत आई पंथी सगल जमाते मन जीत जग जीत आदेश तिस आदेश आद अनिल अनाद अनाहत जुग जुग एको वेश आदेश तिस आदेश आद अनिल अनाद अनाहत जुग जुग एको वेश वाहिगुरु जी का खालसा वाहिगुरु जी की फतेह। सतगुरु गरीब नवाज पातशाह दसां पातशाहियां दी जोत श्री गुरु ग्रंथ साहिब महाराज सच्चे पातशाह जी दी पावन पवित्र हजूरी विच अमृत वेले दे दीवान विच हाजरी भर के आप जी गुरु दर तो बख्शिश प्राप्त करन दा सुभाग यतन कर रहे हो। अज दी जो विचार अधीन पौड़ी है 28 नंबर गुरु नानक साहब जी दे मुखारबिंद तो उचारण कीतियां होईयां ये जो चार पौड़ियां हन उस वेले दे बड़े प्रचलित मत जिन्हां नूं नाथ कहिंदे सन जोगी जिन्हां नूं कहा जांदा सी उन्हां नाल जिहड़ी हजूर दी गलबात होई उहदे नाल संबंधित ये सारियां पौड़ियां ने। इन्हां दे 12 फिरके हन जिन्हां विचों एक दा नाम है आई पंथी होर वक्रे वक्रे इन्हां दे कई फिरके उस वेले सन उन्हां दे जिहड़े शरीर ते पहने हुए सिंबल हन जिहड़े ओह कन्नां विच मुंदरां पाउंदे हत्थ विच मंगण वाला बर्तन भांडा है और एक झोली है जिहदे विच भीख पाउंदे ने एक गोदड़ी जिसनू खिंथा कहा है जो अपने शरीर ते कपड़े दे रूप विच वरतदे सन
और ये नाल नाल कुवारी शब्द जेड़ा है, कुछ फिरके ऐसे सन जेड़े अपने नाल कुछ कुवारियां इस्त्रियां भी रखते सन। ये सारा कुछ हथ विच डंडा रखना, ये सारे उन्हां दे चिन्ह हन। जदों भी कोई धर्म इस धरती ते बनता है, उन्हों बनाउन वाला जिहड़ा पैगंबर हुंदा है, वो जदों परमात्मा दे चरणां विच लीन हो जाता है तां उहदे आले दुआले फिर बहुत सारे लोग उहदे पिछे तुरन वाले इकट्ठे हो जाते हैं, जिन्हां नूं उहदी भाषा समझ विच नहीं आउंदी, पता नहीं लगता भी ये की कह रहा है। फिर वो एक तरीका वरतदा है जिन्हां नूं सिग्नल कहिंदे ने, सिंबल, इशारिआं नाल गल करदा है, इशारे देंदा है उन्हां नूं। वो जिहड़े सिग्नल देंदा उन्हां नूं इत्थे चिन्ह कहिंदे ने, जिवें जोगियां दे कोल कन्नां विच पाईआं होईआं मुंदरावां ने, ये सारे चिन्ह दिते बाहरों दिते गए तां कि इन्हां दे अंदर रब दी याद टिके, इन्हां दा चेता बनिया रवे। सारे धर्मां ने दिते, किसी ने जनेऊ दिता है, किसी ने सुन्नत दिती है, जोगियां नूं मुंदरावां पवा दित्तियां, किसी ने किहड़े रंग दे कपड़े पवाए अपने अनुयायियां नूं। इस तरह गुरु साहब ने एक यतन किया सिखी दे अंदर, मैं सारे विषय तो एको दिन नहीं खोल सकता, कि गुरु साहब ने पहला नौ पातशाहियां तक गुरु नानक देव जी तो लैके गुरु गोबिंद सिंह महाराज जी तक सानू अंदरों सिखी समझाण दा बड़ा लम्मा समा एक प्रयोग करवाया, ਬਈ ਕਕਾਰ ਇਹਨਾਂ ਨੂੰ ਬਾਅਦ ਵਿੱਚ ਦਿਆਂਗੇ, ਬਾਹਰਲੇ ਚਿੰਨ ਪਹਿਲਾਂ ਇਹਨਾਂ ਨੂੰ ਅੰਦਰੋਂ ਦੱਸ ਲਈਏ ਸਿੱਖੀ ਕੀ ਹੁੰਦੀ ਹੈ। ਨਹੀਂ ਤਾਂ ਗੁਰੂ ਨਾਨਕ ਦੇਵ ਜੀ ਵੀ ਪੰਜ ਕਕਾਰ ਦੇ ਸਕਦੇ ਸਨ, ਕੋਈ ਬਹੁਤੀ ਔਖੀ ਗੱਲ ਨਹੀਂ ਸੀ। ਜਿਹੜੇ ਕਕਾਰ, ਜਿਹੜੇ ਚਿੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਨੂੰ ਦਿੱਤੇ ਨੇ, ਉਹ ਸਾਰੇ ਦੇ ਸਾਰੇ ਉਹਨਾਂ ਵਿੱਚੋਂ ਬਹੁਤੇ ਗੁਰੂ ਨਾਨਕ ਦੇਵ ਜੀ ਦੇ ਸਮੇਂ ਮੌਜੂਦ ਸਨ। ਕਿਉਂਕਿ ਜੇ ਕੇਸ ਰੱਖੇ ਨੇ ਤਾਂ ਕੰਘਾ ਵੀ ਜ਼ਰੂਰ ਹੋਵੇਗਾ, ਕੇਸ ਸਿੱਖਾਂ ਦੇ ਸਨ ਗੁਰੂ ਨਾਨਕ ਦੇਵ ਜੀ ਦੇ ਸਮੇਂ ਵੀ। ਇੱਕ ਕਿਰਪਾਨ ਬਾਰੇ ਵੀ ਕਿਤੇ ਲਿਖਿਆ ਮਿਲਦਾ ਵੀ ਗੁਰੂ ਸਾਹਿਬ ਕੋਲ ਕਿਸੇ ਉਦਾਸੀ ਦੇ ਵਕਤ ਇੱਕ ਸ੍ਰੀ ਸਾਹਿਬ ਵੀ ਆਇਆ ਸੀ ਛੋਟੀ, ਇੱਧਰ ਪੂਰਬ ਵੱਲ ਯਾਤਰਾ ਕਰਦਿਆਂ। ਤਾਂ ਦੋ ਕਕਾਰ ਤਾਂ ਪੂਰੇ ਹੋ ਗਏ, ਕੇਸ ਪਹਿਲਾਂ ਹੀ ਸਨ ਸਰੀਰ ਦੇ ਨਾਲ, ਤਿੰਨ ਹੋ ਗਏ। ਅਤੇ ਜਿਹੜਾ ਕਛਹਿਰਾ ਹੈ, ਇਹ ਤਾਂ ਬੜਾ ਪੁਰਾਣਾ ਚਿੰਨ੍ਹ ਹੈ, ਉਹ ਵੀ ਹੋ ਸਕਦਾ ਉਸ ਵੇਲੇ ਪ੍ਰਚਲਿਤ ਹੋਵੇ। ਬਾਕੀ ਕੜਾ ਬਚ ਗਿਆ, ਉਹ ਗੁਰੂ ਗੋਬਿੰਦ ਸਿੰਘ ਜੀ ਨੇ ਪਵਾ ਦਿੱਤਾ। ਪਰ ਗੁਰੂ ਸਾਹਿਬ ਨੇ ਇੱਕ ਵੇਖਿਆ ਕਿ ਜਦੋਂ ਵੀ ਕੋਈ ਧਰਮ ਬਣਦਾ, ਇੱਥੇ ਬਾਹਰਲੇ ਜਿਹੜੇ ਚਿੰਨ੍ਹ ਪਵਾ ਦਿੰਦੇ, ਲੋਕ ਉਹਨਾਂ ਨਾਲ ਜੁੜ ਜਾਂਦੇ ਨੇ, ਅੰਦਰ ਜੁੜਨਾ ਭੁੱਲ ਜਾਂਦੇ ਨੇ। ਇਹ ਕਾਹਦੇ ਵਾਸਤੇ ਪਵਾਏ ਗਏ ਨੇ, ਇਹਨਾਂ ਦਾ ਪ੍ਰਯੋਜਨ ਕੀ ਸੀ, ਇਹ ਮੁੰਦਰਾਵਾਂ ਕਿਉਂ ਪਵਾਈਆਂ, ਜੋਗੀਆਂ ਨੂੰ ਪਤਾ ਨਹੀਂ ਸੀ। ਜਿਵੇਂ ਅੱਜ ਸਾਨੂੰ ਵੀ ਤਕਰੀਬਨ ਜਾਂ ਮੈਂ ਇਹ ਨਿੰਦਿਆ ਦੇ ਪੱਖ ਵਿੱਚ ਨਾ ਜਾਵਾਂ, ਤਕਰੀਬਨ ਸਾਨੂੰ ਵੀ 50% ਲੋਕਾਂ ਨੂੰ ਇਹ ਭੁੱਲ ਚੁੱਕਾ ਹੈ ਵੀ ਪੰਜ ਕਕਾਰ ਕਿਉਂ ਪਵਾਏ ਸਨ। ਕੁਝ ਤਾਂ ਅਸੀਂ ਪਾਉਂਦੇ ਨਹੀਂ, ਤਾਂ ਗੱਲ ਵੱਖਰੀ ਹੈ, ਉਹ ਤਾਂ ਇੱਕ ਗਲਤੀ ਹੈ, ਉਹ ਤਾਂ ਬੁਨਿਆਦੀ ਗਲਤੀ ਹੈ ਕਿ ਜਿਸ ਸਿੱਖੀ ਨੂੰ ਇੰਨੇ ਯਤਨ ਤੋਂ ਬਾਅਦ ਘੜਿਆ ਗਿਆ ਅਤੇ ਫਾਈਨਲ ਕਰ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਇਹ ਹੁਣ ਸੰਪੂਰਨ ਹੈ, ਜਿਹੜਾ ਮੇਰਾ ਪਿੱਛੇ ਤੁਰਨ ਵਾਲਾ ਇਹਦੇ ਵਿੱਚ ਜ਼ਰੂਰ ਆ ਜਾਏ, ਇਹਨਾਂ ਪੰਜ ਕਕਾਰਾਂ ਵਿੱਚ ਫਾਈਨਲ ਕਰ ਦਿੱਤਾ। ਪਰ ਅਸੀਂ ਅਜੇ ਉਹਨੂੰ ਸਾਰਿਆਂ ਨੇ ਅਪਣਾਇਆ ਨਹੀਂ,
ਇਹ ਸਾਡੀ ਕਮਜ਼ੋਰੀ ਹੈ ਜਾਂ ਸਾਡੀ ਗਾਫਲਤਾ ਹੈ ਜਾਂ ਕੋਈ ਮਜਬੂਰੀ ਹੋਵੇਗੀ ਜਾਂ ਮਨ ਦੀ ਕਮਜ਼ੋਰੀ ਹੈ ਤੇ ਜਾਂ ਅਸੀਂ ਆਪਣੇ ਗੁਰੂ ਦਾ ਹਿਸਾਬ ਗੁਰੂ ਦਾ ਕਰਜ਼ਾ ਦੇਣ ਵਾਸਤੇ ਤਿਆਰ ਨਹੀਂ। ਪਰ ਜਿਨ੍ਹਾਂ ਨੇ ਪਾਏ ਵੀ ਉਹਨਾਂ ਵਿੱਚੋਂ ਵੀ ਅੱਧੇ ਲੋਕ ਇਹਨਾਂ ਦੇ ਇਸ਼ਾਰੇ ਨਹੀਂ ਸਮਝਦੇ ਅੱਜ ਵੀ, ਜਿਵੇਂ ਜੋਗੀ ਨਹੀਂ ਸਨ ਸਮਝਦੇ। ਕਿਉਂ ਪਵਾਏ ਗਏ? ਆਉਣ ਵਾਲੇ ਦਿਨਾਂ ਵਿੱਚ ਮੈਂ ਇਹ ਵੀ ਯਤਨ ਕਰਾਂਗਾ ਵੀ ਇਹ ਜਿਵੇਂ ਜੋਗੀਆਂ ਦੇ ਚਿੰਨ੍ਹ ਨੇ, ਮੁੰਦਰਾਵਾਂ, ਡੰਡਾ, ਕੁਆਰੀ ਕਾਇਆ, ਖਿੰਥਾ, ਝੋਲੀ, ਭੰਡਾਰਨ, ਇਹ ਸਾਰੇ ਚਿੰਨ੍ਹ ਉਹਨਾਂ ਦੇ ਨੇ। ਇੱਕ ਇੱਕ ਦਿਨ ਯਤਨ ਕਰਾਂਗੇ ਆਪਾਂ, ਜਿਹੜੇ ਸਾਨੂੰ ਗੁਰੂ ਸਾਹਿਬ ਨੇ ਕਕਾਰ ਸਿੰਬਲ ਦਿੱਤੇ ਨੇ, ਚਿੰਨ੍ਹ ਦਿੱਤੇ, ਉਹਨਾਂ ਦੇ ਅਰਥ ਅੰਦਰਲੇ ਕੀ ਹੋ ਸਕਦੇ ਨੇ। ਤਾਂ ਸਤਿਗੁਰੂ ਉੱਥੇ ਯੋਗੀਆਂ ਨਾਲ ਵਰਤੇ ਨੇ, ਬੜੀਆਂ ਉਹਨਾਂ ਦੀਆਂ ਉਸ ਸਮੇਂ ਯੋਗੀਆਂ ਦੇ ਨਾਲ ਵਾਰਤਾਵਾਂ ਹੋਈਆਂ ਨੇ, ਗੋਸ਼ਟੀਆਂ ਹੋਈਆਂ। ਔਰ ਇੱਕ ਤਾਂ ਬਾਣੀ ਸਾਰੀ ਦੀ ਸਾਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਯੋਗੀਆਂ ਦੇ ਨਾਲ ਗੋਸ਼ਟੀ ਕਰਦਿਆਂ ਹੀ ਉਚਾਰਨ ਕੀਤੀ ਗਈ ਹੈ। ਉਹਨਾਂ ਨੇ ਸਵਾਲ ਕੀਤੇ ਨੇ, ਗੁਰੂ ਸਾਹਿਬ ਨੇ ਜਵਾਬ ਦਿੱਤੇ ਨੇ ਉਹਨਾਂ ਦੇ। ਉਸ ਬਾਣੀ ਦਾ ਨਾਮ ਹੈ ਸਿੱਧ ਗੋਸ਼ਟ, ਉਹਦੇ ਵਿੱਚ ਸਿੱਧਾਂ ਨਾਲ ਗੋਸ਼ਟ ਕੀਤੀ ਗਈ ਹੈ। ਨਾਨਕ ਮਤੇ ਉਹਨਾਂ ਨਾਲ ਗੋਸ਼ਟੀ ਹੋਈ, ਕੁਰਸ਼ੇਤਰ ਵਿੱਚ ਵੀ ਆਏ, ਹਰਿਦੁਆਰ ਦੇ ਵਿੱਚ ਵੀ ਮਿਲੇ ਹੋਣਗੇ, ਔਰ ਅਚਲ ਬਟਾਲੇ ਦੇ ਵਿੱਚ ਜਿੱਥੇ ਹੁਣ ਬਟਾਲਾ ਹੈ, ਇੱਥੇ ਵੀ ਬਹੁਤ ਕੁਝ ਹੋਇਆ। ਅਤੇ ਸਭ ਤੋਂ ਵੱਡੀ ਵਾਰਤਾ ਹੋਈ ਗੁਰੂ ਸਾਹਿਬ ਦੀ ਸੁਮੇਰ ਪਰਬਤ 'ਤੇ, ਜਿਹੜਾ ਉਹਨਾਂ ਦਾ ਸਭ ਤੋਂ ਵੱਡਾ ਕੇਂਦਰ ਸੀ ਯੋਗੀਆਂ ਦਾ, ਸਿੱਧਾਂ ਦਾ। ਸਤਿਗੁਰੂ ਜਦੋਂ ਉਹਨਾਂ ਨੂੰ ਮਿਲੇ ਤਾਂ ਇੱਕ ਸ਼ਬਦ ਕਿਹਾ, ਕੰਨਾਂ ਵਿੱਚ ਮੁੰਦਰਾਵਾਂ ਸਨ, ਸਤਿਗੁਰਾਂ ਨੇ ਕਿਹਾ ਬਾਹਰੋਂ ਪਵਾ ਦਿੱਤੀਆਂ ਤੁਹਾਨੂੰ ਪਰ ਤੁਸੀਂ ਅੰਦਰਲੇ ਪਾਸੇ ਮੁੰਦਰਾਵਾਂ ਨਹੀਂ ਪਾਈਆਂ, ਕੰਨ ਵਿੰਨ ਲਏ ਮਨ ਨਹੀਂ ਵਿੰਨਿਆ। ਵਿੰਨ ਲੈਣਾ, ਵਿੱਧ ਜਾਣਾ, ਤੁਸੀਂ ਸੁਣੋਗੇ ਸਵੇਰੇ ਆਸਾ ਦੀ ਵਾਰ ਵਿੱਚ ਹਜ਼ੂਰ ਕਹਿੰਦੇ ਨੇ ਤੇਰੇ ਪਿਆਰ ਵਿੱਚ ਜਿਵੇਂ ਲੋਕ ਕੰਨ ਵਿੰਨਦੇ ਨੇ, ਲੋਕ ਨੱਕ ਵਿੰਨਦੇ ਨੇ, ਮੇਰਾ ਮਨ ਅਤੇ ਤਨ ਹੀ ਵਿੰਨਿਆ ਗਿਆ ਹੈ। ਇਹ ਸ਼ਬਦ ਆਉਂਦਾ ਹੈ ਨਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ, ਹਰ ਹਰ ਹੀਰਾ ਰਤਨ ਹੈ ਮੇਰਾ ਮਨ ਤਨ ਵਿੱਧਾ, ਵਿੱਧਾ ਦਾ ਅਰਥ ਵਿੰਨ ਦਿੱਤਾ। ਤੇਰਾ ਪਿਆਰ ਮੇਰੇ ਮਨ ਅਤੇ ਤਨ ਵਿੱਚ ਵਿੰਨਿਆ ਗਿਆ, ਜਿਵੇਂ ਇੱਕ ਕੰਨ ਵਿੱਚ ਪਈ ਹੋਈ ਮੁੰਦਰਾ ਹੈ, ਵਾਲੀ ਹੈ, ਨੱਕ ਵਿੱਚ ਪਿਆ ਹੋਇਆ ਇੱਕ, ਉਹ ਕੀ ਪਾਉਂਦੇ ਮੈਨੂੰ ਸ਼ਬਦ ਚੇਤੇ ਵਿੱਚ ਨਹੀਂ ਆ ਰਿਹਾ, ਉਹ ਇਸ ਤਰ੍ਹਾਂ ਅੰਦਰ ਜੁੜਿਆ ਹੋਇਆ ਮਾਸ ਦੇ ਨਾਲ ਲਗਾਤਾਰ। ਤਾਂ ਇਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਨੇ ਸਿੱਖ ਪ੍ਰਭੂ ਦਾ ਭਗਤ ਕੌਣ ਹੈ ਜਿਹਨੇ ਕੰਨ ਨਹੀਂ ਵਿੰਨੇ, ਜਿਹਨੇ ਨੱਕ ਨਹੀਂ ਵਿੰਨਿਆ, ਜਿਹਨੇ ਮਨ ਅਤੇ ਤਨ ਵਿੰਨ ਦਿੱਤਾ ਹੈ ਰੱਬ ਦੀ ਯਾਦ ਨਾਲ, ਐਸਾ ਵਿੰਨਿਆ ਵੀ ਅੰਦਰੋਂ ਨਿਕਲਦਾ ਹੀ ਨਹੀਂ, ਪਰੋ ਦਿੱਤਾ ਹੈ, ਸਿਉਂ ਦਿੱਤਾ ਹੈ, ਉਹਦੇ ਵਿੱਚ ਇੱਕ ਮਿੱਕ ਕਰ ਦਿੱਤਾ ਹੈ। ਤਾਂ ਸਤਿਗੁਰਾਂ ਨੇ ਕਿਹਾ ਉਹ ਕੰਨ ਤਾਂ ਵਿੰਨ ਦਿੱਤੇ, ਅੰਦਰ ਵੀ ਗਈ ਮੁੰਦਰਾ ਤੁਹਾਡੇ, ਕੰਨਾਂ ਦਾ ਕੀ ਗੁਨਾਹ ਸੀ, ਪਾੜ ਦਿੱਤੇ ਸਾਰੇ। ਖੈਰ ਇਹ ਨਹੀਂ ਕਿਹਾ ਵੀ ਲਾ ਦਿਓ, ਬਾਣੀ ਵਿੱਚ ਕੋਈ ਸ਼ਬਦ ਨਹੀਂ ਆਉਂਦਾ। ਜੇ ਹਰਦਿਆਲ ਪੰਡਿਤ ਕੋਲ ਵੀ ਗਏ ਨੇ, ਜਾਂ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ, ਦੂਸਰੇ ਧਰਮਾਂ ਦੇ ਜਿਹੜੇ ਚਿੰਨ੍ਹ ਨੇ, ਗੁਰੂ ਸਾਹਿਬ ਨੇ ਉਹਨਾਂ ਦੀ ਵਿਆਖਿਆ ਜ਼ਰੂਰ ਕੀਤੀ, ਇਹ ਨਹੀਂ ਕਿਹਾ ਵੀ ਤੁਸੀਂ ਲਾ ਦਿਓ ਇਹਨਾਂ ਨੂੰ। ਖਿਆਲ ਰੱਖਣਾ ਇਸ ਚੀਜ਼ 'ਤੇ, ਅਸੀਂ ਵਿਚਾਰ ਕਰੀਏ ਬੋਲਣ ਵਾਲੇ ਕਾਹਲੀ ਵਿੱਚ, ਉਹਨਾਂ ਨੇ ਕਹਿੰਦੇ ਲਾ ਦਿਓ, ਨਹੀਂ ਕਿਹਾ ਲਾ ਦਿਓ, ਸਿਰਫ ਉਹਦੇ ਅਰਥ ਸਮਝਾਏ। ਕਿਉਂਕਿ ਜੇ ਅੱਜ ਅਸੀਂ ਕਿਸੇ ਨੂੰ ਕਿਹਾ ਕਹਾਂਗੇ ਨਾ ਵੀ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਜਨੇਊ ਲਾ ਦਿਓ, ਅਤੇ ਗੱਲ ਦੂਸਰੇ ਪਾਸੇ ਬਰਾਬਰ ਖੜੀ, ਉਹ ਕਹਿੰਦੇ ਫਿਰ ਤੁਸੀਂ ਕਕਾਰ ਵੀ ਲਾ ਦਿਓ, ਜੇ ਵੀ ਬਾਹਰਲੇ ਨੇ, ਬਾਹਰਲੇ ਲਵਾਏ ਨਹੀਂ, ਬਾਹਰਲਿਆਂ ਦੀ ਵਿਆਖਿਆ ਕੀਤੀ ਵੀ ਅੰਦਰ ਕਿਵੇਂ ਦਾ ਹੋਣਾ ਚਾਹੀਦਾ। ਹਰਦਿਆਲ ਨੂੰ ਨਹੀਂ ਕਿਹਾ, ਹਾਂ ਆਪ ਜ਼ਰੂਰ ਕਿਹਾ ਕਿ ਮੈਂ ਨਹੀਂ ਪਾਵਾਂਗਾ ਇਸ ਜਨੇਊ ਨੂੰ, ਕਿਉਂਕਿ ਮੇਰਾ ਆਪਣਾ ਰਸਤਾ ਹੁਣ ਬਣਿਆ ਹੈ,
ਤੁਹਾਡੇ ਵਾਸਤੇ ਕੰਮ ਦੇ ਸਕਦਾ ਪਹਿਣ ਲਵੋ। ਮੈਂ ਤੁਹਾਨੂੰ ਦੱਸ ਦਿਆਂਗਾ ਵੀ ਜੇ ਬਾਹਰ ਜਨੇਊ ਪਾਇਆ ਤੇ ਅੰਦਰ ਕਿਹੜਾ ਪਾਣਾ। ਦਇਆ ਦੀ ਕਪਾਹ ਹੋਣੀ ਚਾਹੀਦੀ ਹੈ, ਸੰਤੋਖ ਦਾ ਸੂਤਰ ਹੋਣਾ ਚਾਹੀਦਾ। ਉਹ ਚੀਜ਼ਾਂ ਇੱਥੇ ਵਰਤ ਰਹੇ ਨੇ, ਸਾਰੇ ਸ਼ਬਦ ਉਹੀ ਨੇ। ਇੱਥੇ ਵੀ ਸ਼ਬਦ ਪਹਿਲਾਂ ਸੰਤੋਖ ਤੋਂ ਸ਼ੁਰੂ ਹੁੰਦਾ ਹੈ, ਮੁੰਦਾ ਸੰਤੋਖ। ਤਾਂ ਗੁਰੂ ਸਾਹਿਬ ਨੇ ਪੰਡਿਤ ਜੀ ਨੂੰ ਕਿਹਾ, ਹਰਦਿਆਲ ਜੀ ਨੂੰ, ਕਹਿੰਦੇ ਸੰਤੋਖ ਦਾ ਸੂਤ ਲੈ ਕੇ ਆਵੋ, ਦਇਆ ਦੀ ਕਪਾਹ ਲੈ ਕੇ ਆਵੋ। ਅਤੇ ਅੱਗੇ ਕਹਿਣਗੇ ਦਇਆ ਭੰਡਾਰਨ, ਦਇਆ ਕਪਾਹ ਸੰਤੋਖ ਸੂਤ ਜਤ। ਇੱਥੇ ਜਤ ਦੇ ਅਰਥ ਵਿੱਚ ਕਰੋਗੇ ਕੁਆਰੀ ਕਾਇਆ, ਜਤ ਦੀਆਂ ਗੰਢਾਂ ਪਾ ਲਓ ਇਸ ਨੂੰ। ਸਤ ਵਟ, ਸਤ ਦਾ ਅਰਥ ਉੱਚਾ ਆਚਰਨ, ਉੱਚਾ ਜੀਵਨ। ਇਹ ਜਨੇਊ ਜੀ ਕਾ, ਉਹ ਜਿਹੜਾ ਤੁਸੀਂ ਜਨੇਊ ਪਾਇਆ ਉਹ ਤੁਹਾਡੇ ਸਰੀਰ ਦਾ ਹੈ, ਤਾਂ ਕਿ ਤੁਹਾਡੀ ਯਾਦ ਬਣੀ ਰਹਿ ਕਿ ਅੰਦਰ ਕੀ ਕਰਨਾ। ਹਰ ਇੱਕ ਚੀਜ਼ ਬਾਹਰਲੇ ਸਿਗਨਲਾਂ ਦੇ ਨਾਲ ਚੱਲਦੀ ਹੈ, ਧਿਆਨ ਦਿਓ। ਜੇ ਜਿਹੜੀ ਚੀਜ਼ ਦੇ ਸਿਗਨਲ ਸਿੰਬਲ ਬਾਹਰ ਨਹੀਂ, ਇਸ਼ਾਰੇ ਨਹੀਂ, ਉਹ ਨਹੀਂ ਚੱਲ ਸਕਦੀ। ਵੇਖੋ ਆਕਾਸ਼ ਦੇ ਵਿੱਚ ਜਹਾਜ਼ ਉੱਡਦਾ ਹੈ, ਉੱਡਦਾ ਤਾਂ ਇੰਜਣ ਦੀ ਸ਼ਕਤੀ ਨਾਲ ਹੈ ਨਾ, ਉਹਦੇ ਵਿੱਚ ਬੜਾ ਸ਼ਕਤੀਸ਼ਾਲੀ ਇੱਕ ਇੰਜਨ ਹੈ, ਉਹਦੇ ਨਾਲ ਚੱਲ ਰਿਹਾ। ਪਰ ਜਦੋਂ ਉਤਰਦਾ ਹੈ ਜ਼ਮੀਨ 'ਤੇ, ਜੇ ਉਹਨੂੰ ਸਿਗਨਲ ਨਾ ਮਿਲੇ, ਇਸ਼ਾਰਾ ਨਾ ਮਿਲੇ, ਉੱਥੇ ਕੋਈ ਵਿਦਿਆ ਨਹੀਂ ਲਿਖੀ ਹੁੰਦੀ, ਲਾਈਟ ਦੱਸੇਗੀ ਕਿੱਥੇ ਉਤਰਨਾ ਹੈ। ਜੇ ਸਿਗਨਲ ਨਾ ਮਿਲਿਆ ਤਾਂ ਇੰਜਣ ਦਾ ਜਹਾਜ਼ ਦੀ ਸਾਰੀ ਤਾਕਤ ਕੋਈ ਕੰਮ ਨਹੀਂ ਕਰੇਗੀ, ਹਾਦਸਾ ਗ੍ਰਸਤ ਹੋ ਜਾਏਗਾ, ਉੱਤਰ ਨਹੀਂ ਸਕੇਗਾ। ਇੰਜਣ ਤਾਂ ਹੈ, ਜਹਾਜ਼ ਵਿੱਚ ਤਾਕਤ ਵੀ ਪੂਰੀ ਹੈ, ਚੱਲ ਵੀ ਰਿਹਾ, ਪਰ ਜਿਹੜੀ ਪਟੜੀ 'ਤੇ ਉਹਨੇ ਉਤਰਨਾ ਹੈ ਉਹਦੀ ਲਾਈਟ ਨਹੀਂ ਦਿਸ ਰਹੀ, ਧੁੰਦ ਪੈ ਗਈ, ਬਾਰਿਸ਼ ਆ ਗਈ, ਤਾਂ ਪਾਇਲਟ ਕਹਿ ਦਿੰਦਾ ਇੱਥੇ ਨਹੀਂ ਉਤਰ ਸਕਦਾ, ਕਿਉਂਕਿ ਮੈਨੂੰ ਇਹਦੀ ਲਾਈਟ, ਇਹਦਾ ਸਿਗਨਲ ਨਹੀਂ ਦਿਸ ਰਿਹਾ। ਕੋਈ ਬੰਦਾ ਕਿੰਨਾ ਮਰਜ਼ੀ ਜਪੀ ਤਪੀ ਹੋ ਜਾਏ, ਕਿੰਨਾ ਮਰਜ਼ੀ ਵੱਡਾ ਸੇਵਾਦਾਰ ਹੋ ਜਾਏ, ਬੜਾ ਦਾਨੀ ਬਣ ਜਾਏ, ਜਿੰਨਾ ਚਿਰ ਉਹਨੂੰ ਗੁਰੂ ਗੋਬਿੰਦ ਸਿੰਘ ਜੀ ਦੇ 5 ਸਿਗਨਲ ਨਹੀਂ ਨਾ ਦਿਸਦੇ, ਉਨਾ ਚਿਰ ਉਹਦਾ ਜੀਵਨ ਠੀਕ ਠੀਕ ਥਾਂ 'ਤੇ ਉਤਰ ਨਹੀਂ ਸਕਦਾ। ਜਪੀ ਤਪੀ ਹੋ ਸਕਦਾ ਹੈ, ਵੱਖਰੀ ਗੱਲ ਹੈ, ਕੰਮ ਨਹੀਂ ਆਏਗਾ ਜੀਵਨ, ਖਿਆਲ ਰੱਖਣਾ। ਗੱਲਾਂ ਕੁਝ ਕੌੜੀਆਂ ਨੇ। ਦੂਸਰੇ ਧਰਮ ਦੇ ਜਿਹੜੇ, ਉਹਨਾਂ ਦੇ ਆਪਣੇ ਸਿਗਨਲ ਨੇ, ਉਹਨਾਂ ਅਨੁਸਾਰ ਉਹਨਾਂ ਨੂੰ ਚੱਲਣਾ ਹੀ ਪਏਗਾ। ਅੱਜ ਤੱਕ ਦੁਨੀਆ 'ਤੇ ਕੋਈ ਵੀ ਇਸ ਤਰ੍ਹਾਂ ਦਾ ਧਰਮ ਨਹੀਂ ਹੋਇਆ ਜਿਹਦੇ ਬਾਹਰਲੇ ਸਿਗਨਲ ਨਹੀਂ ਹਨ, ਕੋਈ ਇਸ ਤਰ੍ਹਾਂ ਦਾ ਹੈ ਹੀ ਨਹੀਂ, ਸਾਰਿਆਂ ਨੂੰ ਦੇਣੇ ਪਏ। ਔਰ ਸਭ ਤੋਂ ਖੁੱਲ੍ਹਾ ਡੁੱਲਾ ਵਰਤਣ ਵਾਲਾ, ਜਿਨ੍ਹਾਂ ਨੂੰ ਰਜਨੀਸ਼ ਕਹਿੰਦੇ ਨੇ ਦੁਨੀਆ ਵਿੱਚ, ਕਿਸੇ ਚਿੰਨ੍ਹ ਨੂੰ ਨਹੀਂ ਉਹਨਾਂ ਨੇ ਤਰਜੀਹ ਦਿੱਤੀ, ਨਹੀਂ ਮੰਨਿਆ, ਆਖਰ ਉਹਨਾਂ ਨੂੰ ਵੀ ਕੱਪੜੇ ਪਵਾਉਣੇ ਪਏ ਗੇਰਵੇ ਰੰਗ ਦੇ। ਅੱਜ ਤੱਕ ਉਹਨਾਂ ਦੇ ਜਿਹੜੇ ਆ ਚੇਲੇ ਨੇ, ਮਾਲਾ ਨਹੀਂ ਪਾ ਕੇ ਰੱਖਦੇ ਗਲ ਵਿੱਚ, ਗੇਰਵੇ ਕੱਪੜੇ ਪਵਾਉਣੇ ਪਏ ਉਹਨਾਂ ਨੂੰ। ਕਿਉਂ? ਉਸ ਆਦਮੀ ਨੇ ਵੀ ਮੰਨਿਆ ਸੀ ਕਿ ਕਿਸੇ ਵੀ ਧਰਮ ਵਿੱਚ ਵਿਕਾਸ ਕਰਨ ਤੋਂ ਪਹਿਲਾਂ ਉਹਦੇ ਬਾਹਰਲੇ ਜਿਹੜੇ ਚਿੰਨ੍ਹ ਨੇ ਉਹਨਾਂ ਦੀ ਅੱਤ ਜ਼ਰੂਰਤ, ਅਤੇ ਉਹਦੇ ਤੋਂ ਬਿਨਾਂ ਕੋਈ ਧਰਮ ਵਿਕਾਸ ਨਹੀਂ ਕਰ ਸਕਦਾ। ਪਰ ਉੱਥੇ ਗਲਤੀ ਜੋ ਹੋਈ, ਜਿਹੜੀ ਗਲਤੀ ਹੋਈ ਉਹਨੂੰ ਬਿਆਨ ਕਰ ਰਹੇ ਕਿ ਜਦੋਂ ਬੰਦਾ ਬਾਹਰਲੇ ਚਿੰਨ੍ਹ ਫੜਦਾ ਹੈ, ਅੰਦਰੋਂ ਨਹੀਂ ਕਰਦਾ, ਉਹਦਾ ਅੱਧਾ ਹਿੱਸਾ ਟੁੱਟ ਜਾਂਦਾ ਹੈ। ਜਿਵੇਂ ਇਲਾਜ ਹੈ ਅਤੇ ਪਰਹੇਜ਼ ਨਹੀਂ, ਉਹ ਦਵਾਈ ਰਿਐਕਸ਼ਨ ਕਰ ਗਈ, ਫੈਕਟ ਕਰ ਦਿੱਤਾ ਸਰੀਰ ਦੇ ਅੰਦਰ, ਉਹਨੇ ਜੀਵਨ ਦੇ ਵਿੱਚ ਦਵਾਈ ਦੇ ਵਿੱਚ ਕੋਈ ਨੁਕਸ ਨਹੀਂ ਸੀ, ਠੀਕ ਸੀ ਉਹ, ਪਰ ਡਾਕਟਰ ਨੇ ਦਵਾਈ ਦਿੱਤੀ, ਕੁਨੈਣ ਦਿੱਤੀ, ਬੜੀ ਮਸ਼ਹੂਰ ਰਹੀ ਹੈ ਹਿੰਦੁਸਤਾਨ ਦੇ ਵਿੱਚ, ਮਲੇਰੀਏ ਦੀ ਬੜੀ ਜ਼ਬਰਦਸਤ ਦਵਾਈ ਹੈ, ਔਰ ਮਲੇਰੀਏ ਦੇ ਨਾਲ ਇੱਥੇ ਬੜੇ ਮਰੀਜ਼ ਮਰਦੇ ਸਨ, ਕੁਨੈਣ ਕੱਢੀ ਗਈ, ਨਿੰਮ ਤੋਂ ਬਣਾਈ ਗਈ ਜਾਂ ਹੋਰ ਕਿਸੇ ਤਰੀਕੇ ਦੇ ਨਾਲ। ਤਾਂ ਜਦੋਂ ਕੁਨੈਣ ਦਿੱਤੀ ਜਾਂਦੀ ਸੀ ਤਾਂ ਨਾਲ ਕਹਿੰਦੇ ਸਨ ਇਹਦੇ ਦੁੱਧ ਪੀਣਾ ਰੱਜ ਕੇ, ਨਹੀਂ ਤਾਂ ਸਰੀਰ ਵਿੱਚ ਫੈਕਟ ਕਰੇਗੀ, ਗਰਮੀ ਕਰ ਦੇਗੀ, ਉਹ ਵੀ ਤੱਤ ਮਾਰ ਦੇਗੀ ਜਿਹੜੇ ਜ਼ਰੂਰੀ ਨੇ ਬੜੇ, ਅਤੇ ਜਿਨ੍ਹਾਂ ਪਾਣੀ ਨਾਲ ਖਾ ਲਈ ਉਹ ਮਾਰੇ ਗਏ। ਅੰਦਰਲਾ ਪਰਹੇਜ਼, ਖੁਰਾਕ ਠੀਕ ਨਹੀਂ ਕੀਤੀ, ਦਵਾਈ ਖਾ ਲਈ। ਜਿਹੜੇ ਬਾਹਰਲੇ ਚਿੰਨ੍ਹ ਨੇ, ਭਾਵੇਂ ਜੋਗੀਆਂ ਦੀਆਂ ਮੁੰਦਰਾਵਾਂ ਨੇ, ਭਾਵੇਂ ਕਿਸੇ ਦਾ ਜਨੇਊ ਹੈ, ਭਾਵੇਂ ਕਿਸੇ ਦੀ ਸੁੰਨਤ ਹੈ, ਭਾਵੇਂ ਸਾਡੇ ਕਕਾਰ ਨੇ,
ਅਸੀਂ ਕੁਨੈਣ ਤੇ ਖਾ ਲਈ, ਕਕਾਰ ਤੇ ਪਾ ਲੈ, ਪਰ ਨਾਲ ਉਹ ਖੁਰਾਕ ਨਹੀਂ ਖਾਧੀ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਅੰਦਰੋਂ ਦਿੱਤੀ ਸੀ। ਉਹਨੇ ਕਿਹਾ ਉਹ ਨਾਲ ਨਿਤਨੇਮੇ ਵੀ ਹੋਣਾ ਚਾਹੀਦਾ। ਉਹਨਾਂ ਨੇ ਕਿਹਾ ਉਹ ਨਾਲ ਸ਼ਬਦ ਤੇ ਪ੍ਰੇਮ ਵੀ ਹੋਣਾ ਚਾਹੀਦਾ ਤੇਰੇ ਜੀਵਨ ਵਿੱਚ। ਤੇਰਾ ਧਿਆਨ ਆਤਮਾ ਤੱਕ ਜਾਣਾ ਚਾਹੀਦਾ, ਪਿੱਛੇ ਪਿੱਛੇ ਨਹੀਂ। ਆਤਮ ਰਸ ਜੇ ਜਾਣ ਹੀ ਸੋ ਹੈ ਖਾਲਸ ਦੇਵ, ਤੇ ਜੇ ਤੂੰ ਇਹ ਨਾ ਕੀਤਾ ਤੂੰ ਕ੍ਰੋਧੀ ਹੋ ਜਾਏਗਾ, ਤੂੰ ਝਗੜਾਲੂ ਹੋ ਜਾਏਗਾ। ਤੇਰੇ ਚਿਹਰੇ ਵੱਲੋਂ ਵੇਖ ਕੇ ਦੂਜੇ ਦਾ ਮਨ ਨਹੀਂ ਟਿਕੇਗਾ, ਦੂਸਰਿਆਂ ਦਾ ਮਨ ਕਹੇਗਾ ਵੀ ਇਹਦੇ ਚਿਹਰੇ 'ਤੇ ਕਾਹਦੀ ਬੇਚੈਨੀ ਛਾ ਗਈ, ਹੈ ਤੇ ਖਾਲਸਾ ਹੈ। ਇਹਦੇ ਸ਼ਬਦ ਬੜੇ ਉਖੜੇ ਹੋਏ ਨੇ, ਇਹਦੇ ਜੀਵਨ ਦੀ ਚਾਲ ਦੇ ਵਿੱਚੋਂ ਕੋਈ ਤਰਤੀਬ ਰਸ ਨਹੀਂ ਆ ਰਿਹਾ, ਤਾਂ ਇਹ ਗੱਲ ਕਿਉਂ ਹੋ ਗਈ? ਇਹ ਗੱਲ ਤਾਂ ਹੋਈ ਵੀ ਉਹਨੂੰ ਅੰਦਰਲੀ ਖੁਰਾਕ ਨੂੰ ਨਾਲ ਨਹੀਂ ਲਿਆ। ਔਰ ਇਹ ਗੱਲ ਪੱਕੀ ਹੈ, ਇਹ ਗੱਲ ਥੋੜ੍ਹਾ ਜਿਹਾ ਸਹਿਣ ਕਰ ਲੈਣਾ ਵੀ ਸਾਡੇ ਧਾਰਮਿਕ ਅਸਥਾਨਾਂ 'ਤੇ, ਗੁਰਦੁਆਰਿਆਂ ਦੇ ਵਿੱਚ ਲੜਾਈਆਂ ਝਗੜਿਆਂ ਦਾ ਕਾਰਨ ਹੀ ਇਹ ਹੈ। ਅਸੀਂ ਬਾਹਰਲੇ ਸਿੰਬਲ ਬਣਾਏ ਨੇ, ਬੜੇ ਜ਼ਰੂਰੀ ਸਨ, ਮੈਂ ਨਾਲ ਨਾਲ ਜ਼ਰੂਰ ਕਹਾਂਗਾ। ਬਾਹਰਲੇ ਕਕਾਰ ਕਰ ਲਏ, ਅੰਦਰਲੀ ਗੱਲ ਸਾਡੇ ਕੋਲ ਰਹੀ ਕੋਈ ਨਹੀਂ ਹੈ। ਕਿਹੜਾ ਜਿਹੜਾ ਸਵੇਰੇ 10 ਮਿੰਟ ਬਹਿੰਦਾ ਉੱਠ ਕੇ? ਕਿੰਨੇ ਕੁ ਆਦਮੀ ਨੇ? ਹੋਰ ਤਾਂ ਸਭ ਕੁਝ ਅਸੀਂ ਕਹਿ ਦਿਆਂਗੇ ਵੀ ਇਹਨਾਂ ਇਸ ਬਿਲਡਿੰਗ ਦੇ ਵਿੱਚ ਛੱਤ ਮੈਂ ਪਵਾਈ ਹੈ, ਨਾ ਬੁਲਾਇਆ ਜਾ ਸਕਦਾ, ਸਭ ਕੁਝ ਕੀਤਾ ਜਾ ਸਕਦਾ, ਅੱਜ ਦਾ ਲੰਗਰ ਵੀ ਮੇਰੇ ਵੱਲੋਂ ਹੈ, ਬੜੀ ਚੰਗੀ ਗੱਲ ਹੈ। ਪਰ ਕਿਤੇ ਹੈ ਕੋਈ ਗੱਲ, ਚਲੋ ਇਹ ਦਾਅਵੇ ਵਿੱਚ ਤਾਂ ਨਹੀਂ ਆਉਂਦੀ ਮੈਂ ਕਰਨਾ, ਪਰ ਘੱਟੋ ਘੱਟ ਜੀਵਨ ਦੇ ਵਿੱਚ ਅੱਧਾ ਹਿੱਸਾ ਤਾਂ ਅਸੀਂ ਤਕਰੀਬਨ ਤਕਰੀਬਨ ਖਤਮ ਕੀਤਾ, ਅਤੇ ਜੇ ਕਰ ਵੀ ਰਹੇ ਹਾਂ ਤਾਂ ਉਹ ਕਿਸੇ ਹੋਰ ਤਰੀਕੇ ਨਾਲ, ਜਿਹਦਾ ਸਿੱਖੀ ਨਾਲ ਕੋਈ ਨਾਤਾ ਰਿਸ਼ਤਾ ਜਾਪਦਾ ਨਹੀਂ। ਤਾਂ ਜਿਹੜੇ ਅੱਜ ਜੋਗੀਆਂ ਦੇ ਨਾਲ ਗੱਲ ਕੀਤੀ ਗੁਰੂ ਸਾਹਿਬ ਨੇ, ਕਹਿਣ ਲੱਗੇ ਮੁੰਦਰਾਵਾਂ ਪਾਈਆਂ ਹਨ ਕੰਨਾਂ ਵਿੱਚ, ਮੈਨੂੰ ਇਹਦਾ ਕੋਈ ਇਤਰਾਜ਼ ਨਹੀਂ। ਕਿਉਂਕਿ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਤੁਸੀਂ ਜੋਗੀ ਲੱਗਦੇ ਹੋ, ਮੁੰਦਰਾਵਾਂ ਕਿੱਥੇ ਹਨ ਤੁਹਾਡੀਆਂ? ਕੰਨ 'ਤੇ ਵਿੰਨੇ ਨਹੀਂ ਗਏ? ਤੁਹਾਡੇ ਹੱਥ ਵਾਲਾ ਜਿਹੜਾ ਪਾਤਰ ਹੈ, ਪੱਤ ਭਾਂਡਾ ਕਿੱਥੇ ਹੈ? ਮੰਗਣ ਵਾਲਾ ਝੋਲੀ ਕਿੱਥੇ ਜਿਹਦੇ ਵਿੱਚ ਆਟਾ ਪਾਉਂਦੇ ਹੋ? ਅਤੇ ਗੋਦੜੀ ਨਹੀਂ ਪਾਈ, ਖਿੰਥਾ ਨਹੀਂ ਪਾਈ ਤੁਸਾਂ? ਸਤਿਗੁਰਾਂ ਨੇ ਕਿਹਾ ਮੈਂ ਪਾਈਆਂ ਹਨ, ਜੇ ਤੁਸੀਂ ਅੱਖ ਖੋਲ੍ਹ ਕੇ ਵੇਖੋ ਤਾਂ ਦਿਸ ਸਕਦੀਆਂ ਨੇ। ਮੈਂ ਤੁਹਾਨੂੰ ਵੀ ਸਲਾਹ ਦੇਣਾ, ਜੇ ਤੁਸੀਂ ਕੰਨਾਂ ਵਿੱਚ ਮੁੰਦਰਾ ਪਾਣੀਆਂ ਨੇ ਤਾਂ ਸੰਤੋਖ ਦੀਆਂ ਪਾਓ। ਇੱਥੇ ਸੰਤੋਖ ਸ਼ਬਦ ਬਹੁ ਵਚਨ ਹੈ, ਦੋ ਮੁੰਦਰਾ, ਦੋ ਮੁੰਦਰਾਵਾਂ, ਕਿਉਂਕਿ ਦੋਵਾਂ ਕੰਨਾਂ ਵਿੱਚ ਪਾਉਂਦੇ ਸੀ। ਸੰਤੋਖ ਦੀਆਂ ਦੋ ਮੁੰਦਰਾਵਾਂ ਪਾ ਲਓ। ਉਹ ਕੀ ਹੁੰਦਾ ਮਹਾਰਾਜ? ਸੰਤੋਖ ਕਿਹਨੂੰ ਕਹਿੰਦੇ ਨੇ? ਅਸੀਂ ਤਾਂ ਸੰਤੋਖੀ ਹਾਂ, ਗ੍ਰਿਸਤੀ ਤਾਂ ਹੋਈ ਨਹੀਂ, ਅਤੇ ਜਿਹੜਾ ਗ੍ਰਿਸਤੀ ਨਹੀਂ ਹੋਇਆ ਸੰਤੋਖੀ ਹੀ ਹੈ। ਸਤਿਗੁਰਾਂ ਨੇ ਕਿਹਾ ਸੰਤੋਖ ਦਾ ਸੰਬੰਧ ਨਾ ਗ੍ਰਿਸਤ ਨਾਲ ਹੈ ਅਤੇ ਨਾ ਨਿਰਵਾਣਤਾ ਨਾਲ ਹੈ, ਨਾ ਇਹਦਾ ਸੰਬੰਧ ਉਦਾਸੀ ਨਾਲ ਹੈ ਨਾ ਗ੍ਰਿਸਤੀ ਨਾਲ। ਸੰਤੋਖ ਦਾ ਇਹਨਾਂ ਦੋਵਾਂ ਗੱਲਾਂ ਨਾਲ ਲੈਣਾ ਦੇਣਾ ਕੋਈ ਨਹੀਂ ਹੈ। ਉਹ ਬੰਦੇ ਦੀ ਅੰਤਰ ਪ੍ਰਸਥਿਤੀ ਹੈ ਮਨ ਦੀ, ਸਰੀਰ ਨਾਲ ਉਹਦਾ ਕੋਈ ਨਾਤਾ ਨਹੀਂ। ਸੰਤੋਖ ਅੰਦਰ ਦੀ ਗੱਲ ਹੈ। ਇਹ ਦੋ ਮੁੰਦਰਾਵਾਂ ਪਾਵੋ ਤੁਸੀਂ। ਔਰ ਜੋਗੀ ਕੰਨ ਤਾਂ ਵਿੰਨਦੇ ਸਨ ਕਿ ਇਹਨਾਂ ਦੇ ਵਿੱਚ ਬੜਾ ਵਿਗਿਆਨ ਵੀ ਹੈ, ਬੜੇ ਵੱਡੇ ਵਿਗਿਆਨ ਨੇ ਇਹਨਾਂ ਕੋਲ ਸਰੀਰ ਦੇ। ਕੰਨਾਂ ਦੇ ਵਿੰਨਣ ਨਾਲ ਕੁਝ ਨਾੜੀਆਂ ਐਸੀਆਂ ਨੇ ਜਿਹੜੀਆਂ ਦਿਮਾਗ ਨੂੰ ਚੋਟ ਕਰਦੀਆਂ ਨੇ, ਜਗਾਉਂਦੀਆਂ ਨੇ, ਇਹ ਸੱਚਾਈ ਹੈ। ਅਜੇ ਵੀ ਕੁਝ ਹਕੀਮ ਐਸੇ ਨੇ ਜਿਹੜੇ ਕੁਝ ਰੋਗ ਨਹੀਂ ਹਟਦੇ, ਉਹ ਕੰਨਾਂ ਦੀਆਂ ਕੁਝ ਨਾੜੀਆਂ ਨੂੰ ਛੂੰਹਦੇ ਨੇ, ਸੂਈਆਂ ਲੈ ਕੇ ਵਿੰਨਦੇ ਨੇ, ਤਾਂ ਕਿ ਅੰਦਰ ਉਹ ਜਿਹੜਾ ਸਿਸਟਮ ਹੈ ਦਿਮਾਗ ਦਾ, ਜਿਹੜਾ ਬਰੀਕ ਹੈ ਬਿਲਕੁਲ, ਕੈਮੀਕਲ ਨਿਕਲਦੇ ਜਿਹੜੇ ਦਿਮਾਗ ਵਿੱਚ, ਉਹਨਾਂ ਨਾਲ ਉਹ ਥੋੜ੍ਹਾ ਜਿਹਾ ਸੈੱਟ ਹੋ ਜਾਂਦੇ ਨੇ। ਸਤਿਗੁਰਾਂ ਨੂੰ ਉਹਨਾਂ ਨੇ ਕਿਹਾ ਵੀ ਅਸੀਂ ਕੰਨ ਵਿੰਨਦੇ ਹਾਂ, ਸਾਡਾ ਦਿਮਾਗ ਜਿਹੜਾ ਨਾ ਬੁੱਧੀ ਉਜਾਗਰ ਰਹਿੰਦੀ ਹੈ, ਤੁਸੀਂ ਪਾਈਆਂ ਨਹੀਂ, ਕਿਵੇਂ ਗਿਆਨ ਆਏਗਾ ਤੁਹਾਡੇ ਕੋਲ? ਹਜ਼ੂਰ ਨੇ ਕਿਹਾ ਮੈਂ ਪਾਈਆਂ ਨੇ ਮੁਦਰਾਵਾਂ, ਤੁਸੀਂ ਪਾ ਲਓ, ਤੁਹਾਡਾ ਸਰੀਰ ਸਾਰਾ ਹੀ ਸੈੱਟ ਹੋ ਜਾਏਗਾ। ਕਿਹੜਾ? ਕਹਿਣ ਲੱਗੇ ਸੰਤੋਖ ਦੀਆਂ ਮੁੰਦਰਾਂ ਪਾ ਲਓ। ਸੰਤੋਖੀ ਬੰਦਾ
ਤੁਸੀਂ ਐਵੇਂ ਕੰਨ ਬਿੰਨ ਦਿਓ, ਸੰਤੋਖ ਧਾਰਨ ਕਰ ਲਓ, ਬਿਮਾਰੀਆਂ ਚਲੀਆਂ ਜਾਣਗੀਆਂ। ਸਾਰੀਆਂ ਬਿਮਾਰੀਆਂ ਸੰਤੋਖ ਦੇ ਖਤਮ ਹੋਣ ਨਾਲ ਪੈਦਾ ਹੁੰਦੀਆਂ ਨੇ ਸਰੀਰ ਵਿੱਚ, ਜਦੋਂ ਬੰਦੇ ਦੀ ਤ੍ਰਿਸ਼ਨਾ ਦੀ ਅੱਗ ਸਿਰ ਤੋਂ ਉੱਤੇ ਚੜ ਜਾਂਦੀ ਹੈ, ਜਦੋਂ ਬੇਸਬਰਾ ਹੋ ਜਾਂਦਾ ਹੈ, ਉਦੋਂ ਹੀ ਰੋਗ ਜਨਮ ਲੈਂਦੇ ਨੇ। ਤ੍ਰਿਸ਼ਨਾ ਸਭ ਤੋਂ ਵੱਡਾ ਰੋਗ, ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ, ਸਭ ਤੋਂ ਵੱਡਾ ਹੈ। ਇਹ ਤਾਂ ਬਿਮਾਰੀ ਹੈ, ਸਾਰੀ ਹੋਰ ਕਿਹੜੀ ਹੈ? ਸਰੀਰ ਦੀ ਬਿਮਾਰੀ, ਮਨ ਦੀ, ਸਾਰੀ ਇੱਥੋਂ ਹੀ ਚੱਲਦੀ, ਤ੍ਰਿਸ਼ਨਾ। ਇਸ ਕਰਕੇ ਸੰਤੋਖ, ਅਤੇ ਗੁਰੂ ਸਾਹਿਬ ਨੇ ਬਾਣੀ ਵਿੱਚ ਉਦਾਹਰਣ ਦਿੱਤੀ, ਕਹਿਣ ਲੱਗੇ ਆ ਤੇਰੇ ਘਰ ਦੇ ਵਿੱਚ ਕੋਈ ਰੁੱਖ ਹੋਵੇਗਾ, ਉਹਦੇ ਉੱਤੇ ਕੋਈ ਆਲ੍ਹਣਾ ਵੀ ਹੋਵੇਗਾ, ਉਸ ਆਲ੍ਹਣੇ ਵਿੱਚ ਕੋਈ ਪੰਛੀ ਵੀ ਰਹਿੰਦਾ ਹੋਵੇਗਾ, ਉਹਨੂੰ ਕਦੀ ਵੇਖਿਆ ਕਰ ਧਿਆਨ ਨਾਲ। ਤੂੰ ਗੋਲੀਆਂ ਖਾਂਦਾ ਹਰ ਰੋਜ਼, ਪਰ ਉਹਨੂੰ ਜ਼ਰੂਰਤ ਕਿਉਂ ਨਹੀਂ ਪੈਂਦੀ? ਉਹ ਰੋਗੀ ਕਿਉਂ ਨਹੀਂ ਹੁੰਦਾ? ਤੰਦਰੁਸਤ ਰਹਿੰਦਾ ਹੈ। ਉਹਦਾ ਆਲ੍ਹਣਾ ਫੋਲ ਕੇ ਵੇਖ, ਵਿੱਚੋਂ ਕੁਝ ਨਹੀਂ ਨਿਕਲਦਾ, ਉਹ ਬਿਲਕੁਲ ਠੀਕ ਹੈ। ਇਹ ਇੱਕ ਤਰ੍ਹਾਂ ਦਾ, ਵੈਸੇ ਰੋਗ ਦੇ ਤਿੰਨ ਕਾਰਨ ਨੇ ਅੱਜ ਕੱਲ੍ਹ ਤੇ ਜਿਹੜਾ ਚੱਲ ਰਿਹਾ ਨਾ ਹੁਣ ਸਮਾਂ, ਇਹਦੇ ਵਿੱਚ ਸੰਤੋਖੀ ਬੰਦਾ ਵੀ ਰੋਗੀ ਹੋ ਜਾਂਦਾ, ਕਿਉਂਕਿ ਆਬੋ ਹਵਾ ਜਿਹੜੀ ਉਹ ਗਲਤ ਹੋ ਗਈ ਹੈ, ਪ੍ਰਦੂਸ਼ਣ ਜਿਹੜਾ ਸਿਸਟਮ ਹੈ, ਇਹ ਹੋਰ ਗੱਲ ਹੈ। ਪਰ ਉਹ ਪੰਛੀ ਜਿਹੜੇ ਨੇ ਰੋਗੀ ਨਹੀਂ ਹੁੰਦੇ। ਪੁੱਛਿਆ ਕਿਉਂ? ਕਹਿਣ ਲੱਗੇ ਇਹਨਾਂ ਕੋਲ ਜਮ੍ਹਾਂ ਖਾਤਾ ਨਹੀਂ, ਤਾਂ ਕਰਕੇ ਤ੍ਰਿਸ਼ਨਾ ਨਹੀਂ ਹੈ। ਸਵੇਰੇ ਉੱਠੇ ਨੇ, ਸੂਰਜ ਚੜ੍ਹਿਆ, ਦੋ ਚਾਰ ਗੀਤ ਜਿਹਾ ਗਾ ਕੇ ਚੁਗਣ ਚਲੇ ਜਾਂਦੇ ਨੇ, ਬਸ ਚੁਗਦੇ ਨੇ, ਆ ਕੇ ਆਰਾਮ ਕਰ ਲੈਂਦੇ ਸਵੇਰੇ ਫਿਰ। ਔਰ ਬਚਨ ਕੀਤਾ, ਕਹਿੰਦੇ ਪਰੰਦੇ ਨਾ ਗਿਰਾਹਾ ਜਰ, ਪਰੰਦੇ ਕਹਿੰਦੇ ਪੰਛੀਆਂ ਨੂੰ, ਗਿਰਾਹ ਕਹਿੰਦੇ ਨੇ ਗੰਢਾਂ ਨੂੰ, ਜਰ ਕਹਿੰਦੇ ਨੇ ਧੰਨ ਨੂੰ, ਮਾਇਆ ਨੂੰ, ਸੋਨੇ ਨੂੰ। ਇਹਨਾਂ ਪੰਛੀਆਂ ਕੋਲ ਸੋਨੇ ਦੀਆਂ ਮਾਇਆ ਦੀਆਂ ਪੰਡਾਂ ਨਹੀਂ ਹਨ। ਗਿਰਾਹ ਦੇ ਅਰਥ ਨੇ ਪੰਡਾਂ, ਗੰਢ ਬੰਨ ਲੈਣੀ। ਦਰਖਤ ਆਪ ਆਸ ਧਰ, ਇਹ ਦਰਖਤ ਦੀ ਅਤੇ ਆਪ ਦੇ ਅਰਥ ਨੇ ਪਾਣੀ ਦੀ ਆਸ 'ਤੇ ਜਿਉਂਦੇ ਨੇ। ਦੇਹੰਦ ਸੋਈ, ਇਹਨਾਂ ਨੂੰ ਉਹ ਦੇਈ ਜਾਂਦਾ ਹੈ। ਏਕ ਤੂੰ, ਏਕ ਤੂੰ, ਸੰਤੋਖ ਨੂੰ ਧਾਰਨ ਕਰੋ, ਕੰਨ ਵਿੰਨਣ ਦੀ ਲੋੜ ਨਹੀਂ ਹੈ। ਸੰਤੋਖ ਉਹਨਾਂ ਕੰਮਾਂ ਨੂੰ ਕਰ ਦੇਗਾ ਜਿਹੜਾ ਮੁੰਦਰਾਵਾਂ ਨਾਲ ਹੁੰਦਾ, ਉਸ ਤੋਂ ਜ਼ਿਆਦਾ ਕਰੇਗਾ। ਤਾਂ ਦੋ ਤਰ੍ਹਾਂ ਦਾ ਹੈ ਸੰਤੋਖ, ਮੁੰਦਾ ਸੰਤੋਖ। ਫਿਰ ਉਹਨਾਂ ਨੇ ਪੁੱਛਿਆ ਕਿਵੇਂ ਸੰਤੋਖ, ਕਿਹਨੂੰ ਕਹਿੰਦੇ ਨੇ? ਅਸੀਂ ਤਾਂ ਅੱਜ ਤੱਕ ਇਹੀ ਸੋਚਿਆ ਸੀ ਹੁਣ ਘਰ ਛੱਡ ਦਿੱਤਾ ਸੰਤੋਖੀ ਹੋ ਗਿਆ। ਕਹਿਣ ਲੱਗੇ ਨਹੀਂ, ਇੱਕ ਘਰ ਛੱਡਿਆ, ਕਈ ਘਰਾਂ ਤੋਂ ਮੰਗਦੇ ਹੋ, ਸੰਤੋਖ ਕਿੱਥੇ ਆ ਗਿਆ ਹੈ? ਉਹ ਨਹੀਂ, ਜਿੰਨਾ ਚਿਰ ਸਰੀਰ ਹੈ ਤੁਹਾਡੀ ਲੋੜ ਤਾਂ ਬਣੀ ਰਹੇਗੀ। ਸੰਤੋਖ ਦੇ ਅਰਥ ਇਹ ਨਾ ਕੱਢਣਾ। ਸੰਤੋਖ ਦੇ ਅਰਥ ਨੇ ਦੋ ਅਰਥ ਕੀਤੇ ਸਤਿਗੁਰਾਂ ਨੇ ਬਾਣੀ ਵਿੱਚ। ਸੰਤੋਖੀ ਸੰਤੋਖ ਦੋ ਤਰ੍ਹਾਂ ਦਾ ਹੈ, ਕਿਉਂਕਿ ਮੁੰਦਰਾਵਾਂ ਦੋ ਨੇ, ਧਿਆਨ ਦੇਣਾ, ਮੁੰਦਾ ਦੋ ਨੇ ਨਾ। ਸੰਤੋਖ ਜੇ ਇਕੱਲਾ ਹੁੰਦਾ ਤੇ ਇੱਕ ਮੁੰਦਰਾ ਹੁੰਦੀ, ਦੋ ਨੇ ਮੁੰਦਰਾਵਾਂ। ਉਹਨਾਂ ਨੇ ਪੁੱਛਿਆ ਤੇ ਫਿਰ ਸੰਤੋਖ ਤਾਂ ਇੱਕੋ ਏ, ਸਤਿਗੁਰਾਂ ਨੇ ਕਿਹਾ ਨਹੀਂ, ਸੰਤੋਖੀ ਵੀ ਦੋ ਤਰ੍ਹਾਂ ਦੇ ਹੁੰਦੇ ਨੇ। ਦੋ ਤਰ੍ਹਾਂ ਦੇ ਕਿਵੇਂ? ਇੱਕ ਸੰਤੋਖੀ ਉਹ ਨੇ ਜਿਹੜੇ ਰੱਬ ਤੋਂ ਮੰਗਦੇ ਜ਼ਰੂਰ ਨੇ, ਜੇ ਮਿਲ ਜਾਏ ਤੇ ਤਾਂ ਵੀ ਧੰਨਵਾਦ ਕਰ ਦਿੰਦੇ ਨੇ, ਜੇ ਨਾ ਮਿਲੇ ਤਾਂ ਵੀ ਕਰ ਦਿੰਦੇ ਨੇ। ਇੱਕ ਉਹ ਸੰਤੋਖੀ ਨੇ ਪਹਿਲੀ ਤਰ੍ਹਾਂ ਦੇ ਜ਼ਿਆਦਾਤਰ, ਕਿਉਂਕਿ ਸਿੱਖ ਧਰਮ ਨੂੰ ਗੁਰੂ ਸਾਹਿਬ ਨੇ ਕਰਮਸ਼ੀਲ ਬਣਾਇਆ, ਕੰਮ ਕਰਨਾ ਹੈ, ਤੇ ਜਦੋਂ ਕੰਮ ਕਰਨਾ ਹੈ ਕੁਝ ਨਾ ਕੁਝ ਤੇ ਇੱਛਾਵਾਂ ਬਣਨਗੀਆਂ, ਟਾਰਗੇਟ ਵੀ ਬਣੇਗਾ, ਨਿਸ਼ਾਨਾ ਵੀ ਬਣੇਗਾ, ਇਹ ਕਰਨਾ ਹੈ, ਇੱਥੇ ਪਹੁੰਚਣਾ ਹੈ, ਇਹ ਪ੍ਰਾਪਤੀ ਕਰਨੀ। ਤਾਂ ਉਸ ਹਾਲਤ ਵਿੱਚ ਸੰਤੋਖੀ ਕਿਵੇਂ ਰਿਹਾ ਜਾਏ ਜਦੋਂ ਬੰਦੇ ਦੇ ਅੰਦਰ ਮੰਗ ਹੁੰਦੀ ਹੈ, ਕਿਉਂਕਿ ਸੰਸਾਰ ਨੂੰ ਤੋਰਨਾ ਹੈ, ਪਰਿਵਾਰ ਨੂੰ ਚਲਾਉਣਾ ਹੈ, ਕੌਮ ਦੀ ਸੇਵਾ ਕਰਨੀ ਹੈ, ਦੇਸ਼ ਦੀ ਕਰਨੀ ਹੈ, ਲੋਕਾਂ ਦੀ ਸੇਵਾ ਕਰਨੀ, ਤਾਂ ਉਹਦੇ ਵਿੱਚ ਵਾਸ਼ਨਾ ਜ਼ਰੂਰ ਬਣੇਗੀ, ਇੱਛਾ ਜ਼ਰੂਰ ਬਣੇਗੀ, ਬੰਦਾ ਕਿਤੇ ਨਾ ਕਿਤੇ ਮਿਸ਼ਨ ਮਿਥੇਗਾ ਜ਼ਰੂਰ। ਉਸ ਹਾਲਤ ਵਿੱਚ ਬੰਦਾ ਸੰਤੋਖੀ ਕਿਵੇਂ ਰਹੇ? ਕਈ ਵਾਰੀ ਮਨ ਵਿੱਚ ਸਵਾਲ ਆ ਜਾਂਦਾ ਵੀ ਫਿਰ ਇਹ ਸੰਤੋਖੀ ਨਾ ਹੋਏ ਜਿਹੜੇ ਮੰਗਦੇ ਨੇ। ਤਾਂ ਗੁਰੂ ਸਾਹਿਬ ਨੇ ਸਾਨੂੰ ਉਹ ਵੀ ਜਾਂਚ ਦੱਸੀ, ਕਹਿਣ ਲੱਗੇ ਮੰਗ ਜ਼ਰੂਰ, ਮਿਲ ਜਾਏ ਤਾਂ ਵੀ ਸ਼ੁਕਰਾਨਾ, ਨਾ ਮਿਲੇ ਤਾਂ ਵੀ ਸ਼ੁਕਰਾਨਾ। ਸੰਤੋਖੀ ਹੈ ਬਹੁਤ ਵੱਡਾ ਸੰਤੋਖੀ, ਔਰ ਦੂਜੇ ਨਾਲੋਂ ਵੀ ਵੱਡਾ ਸੰਤੋਖੀ ਜਿਹੜਾ ਮੰਗਦਾ ਹੀ ਨਹੀਂ, ਕਿਉਂਕਿ ਉਹਦੇ ਵਿੱਚ ਤਾਂ ਗੁੰਜਾਇਸ਼ ਹੀ ਕੋਈ ਨਹੀਂ, ਬੰਦ ਹੀ ਕਰ ਦਿੱਤਾ।
दूसरी तरह का संतोखी मैं हुण कह, दूसरी तरह का संतोखी है जिन्हें चाहा है कि मेरे विच कोई वासना पैदा ना होवे, संकोच गया अपने आप नूं, उन्हें साधन भी संकोच दिते, परिवार भी नहीं बनाया, मकान भी नहीं बनाया, धन भी ज़्यादा नहीं रखिया, कपड़े भी नहीं रखे, खाण पीण की लालसा भी घटा दिती, ये एक संतोखी, इनू उदासी कहिंदे ने। ये भी प्रवान है जे बंदा घर जाए चंगी तरह, अद विच ना रहे, ख्याल रखना। असी कई बारी भरम विच पै जाने आ, उदासी प्रवान है कि नहीं, प्रवान है, पर कच्चा पिल्ला नहीं प्रवान, पक्का प्रवान। गुरु ग्रंथ साहिब जी की बाणी पढ़ के वेखो। साहिब कहिंदे ने जिन तू जाता सो ग्रिस्त उदासी प्रवान। जाता दा अर्थ पहचानिया, सवाल ते तेनू पहचानण दा है, सवाल तेनू वेखण दा है, सवाल ए नहीं भी ए ग्रिस्ती है कि उदासी है। जिन्हें तेनू वेख लिया वह ग्रिस्ती भी प्रवान है, जिन्हें तेनू वेख लिया उदासी भी प्रवान है, जिन्हें तेनू नहीं वेख्या ना ग्रिस्ती प्रवान है ते ना उदासी प्रवान है, कुछ भी प्रवान नहीं, एवं समा गुजार रहा है। तो ग्रिस्त ते उदास दा असी वैसे बड़े बड़े प्रमाण दे के कहने जी, भाई गुरदास जी ने कह दिता ग्रिस्त सगल धर्म में ग्रिस्त प्रवान है, पर गुरु ग्रंथ साहिब नूं पुछ के वेख लो ग्रिस्त हुंदा किवें दा है, उहदे अर्थ कीते कदी। ग्रिस्त प्रवान ते है ते सुनाण वालियां ने ते सुनाउणा ही है, क्योंकि उन्होंने ग्रिस्तियां दीआं जेबां फुल्लणियां ने, तो उन्होंने उस्तत करे ही कह ना ता क्ढन कुछ जेब बिचों। ग्रिस्त दे अर्थ बहुत वड्डे ने। ग्रिस्त किवें दा दिता, किरत किवें दी दिती सानू गुरु साहब ने, उहदे अर्थ जरूर चेते बिच रखने चाहिए। खैर विशा बहुत लंबा है। तो संतोखी दो तरह दे, जिहड़ा दूजा है वह वाशना पैदा, उहदा यतन है कि वाशना पैदा ना होवे, अख भी बंद, कन विच कुछ पैन नहीं देंदा, खाने पीने का स्वाद नहीं लैन देंदा। ये भी एक विशा है सिखी का। और इस तरह के फकीर भी होए ने। जहांगीर एक फकीर नू मिलिया सी उजैन के जंगल विच, जिहड़ा जदों भोजन खांदा सी उन्हें लिखे अपनी तुजक विच, जहांगीर ने, वो कहिंदा मैं जदों इहनू मिलिया ते भोजन खा रहा सी, चबाउंदा नहीं सी, साबत लंघा जांदा सी। मैं पुछया क्यों साबत क्यों खा रहे हो, चबाउंदे क्यों नहीं। कहन लगा गल यह है जहांगीर, तू संसारी बंदा है, मैं छड आया, गल सिर्फ इन्नी कु है, भोजन तो बिना शरीर नहीं चलता, मैं साबत तां लंघाउंदा भी किते मैनू स्वाद ना आ जाएगा, स्वाद आया तो वाशना पैदा होएगी, ख्याल पैदा होने, इस करके मैं सोचना साबत ही लंघा दे। तू चला जा, तेरे बस का काम नहीं है, मेरी रीस ना करें कि जाके। धर्म के मामले विच सिर्फ ते सिर्फ आ दो चीज़ां दी रीस कर लेनी चाहिए, सिमरन ते सेवा, होर चीज़ां किसी दियां तुसी वेखो वे कोई किन्ना चिर बैठता है, किन्ना खांदा है, किन्ना सौंदा, उहदी रीस ना करनी, वह विचों दी लंघ के आया किसी चीज़ दे, जे तुसी सीधा कर लिया नुकसान हो जाएगा, बड़िया का होया है। वह वेख लेंदे जी, तो नींद लेंदे ही नहीं, बिल्कुल बैठे रहेंदे जागदे, तो दस दिन बैठ गए, बारहवें दिन शरीर अस्त व्यस्त हो गया। रीस का विशा नहीं है इत्थे, अपने आप जो कुछ होवे, सहजे होता जाए सो होए, कुछ नहीं सुनने का यतन करना चाहिए ना वेखण का, अपने आप जो कुछ सुनिया जाए ठीक है। तो गुरु अमरदास जी ने भी यह विशा दिता थोड़ा जिहा कि वह सत अनाज मिला के उन्होंने रात को भिओ देंदे सन, उन्होंने ओगरा कहिंदे, उहदे विच बाजरा कणक छोले आदि सत तरह का अनाज इन्ना को भिओंदे सन,
ਤੇ ਸਵੇਰੇ ਉਹਦੇ ਵਿੱਚ ਬਿਨਾਂ ਲੂਣ ਮਿਰਚ ਪਾਉਣ ਤੋਂ ਉਹਨੂੰ ਛਕਦੇ ਸਨ, ਕੁਝ ਨਹੀਂ ਸੀ ਪਾਉਂਦੇ, ਨਾ ਉਹਦੇ ਵਿੱਚ ਨਮਕ ਨਾ ਮਿਰਚਾਂ। ਇੱਕ ਤਰੀਕਾ ਸੀ ਦੱਸਣ ਦਾ ਵੀ ਜੇ ਤੁਸੀਂ ਕਿਸੇ ਥਾਂ 'ਤੇ ਬਹੁਤੀ ਗਹਿਰੀ ਸਾਧਨਾ ਵਿੱਚ ਜਾਣਾ, ਸਰੀਰ ਨੂੰ ਤਿਆਗਣਾ ਹੈ, ਸਰੀਰ ਤੋਂ ਉੱਚੇ ਉੱਠਣਾ ਕਿਸੇ ਖੋਜ ਵਿੱਚ, ਉਹ ਸਾਰੇ ਤਾਂ ਨਹੀਂ ਕਰ ਸਕਣਗੇ। ਜੇ ਕੋਈ ਕਰਨਾ ਚਾਹੁੰਦਾ ਹੈ ਤਾਂ ਇੱਕ ਪਾਰਟ ਹੈ, ਹਿੱਸਾ ਹੈ, ਕਰ ਸਕਦਾ ਹੈ। ਜੇ ਉਸ ਰਸ ਤੱਕ ਜਲਦੀ ਜਾਣਾ ਤਾਂ ਸਰੀਰ ਦੇ ਰਸਾਂ ਨੂੰ ਜਲਦੀ ਜਲਦੀ ਘਟਾ ਦਿਓ, ਬਿਲਕੁਲ ਡਾਊਨ ਕਰੋ ਇਸਨੂੰ। ਇਹ ਤਾਂ ਕੁਦਰਤੀ ਹੈ ਨਾ ਕਿ ਕਿਸੇ ਪਾਈਪ ਦੇ ਵਿੱਚ ਪਾਣੀ ਜਾ ਰਿਹਾ ਅਤੇ ਜਿੱਥੇ ਅੱਗੇ ਉਹਦਾ ਮੂੰਹ ਹੈ ਉੱਥੇ ਪੂਰਾ ਪਹੁੰਚਦਾ ਨਹੀਂ, ਤਾਂ ਕਹਿੰਦੇ ਚੈੱਕ ਕਰੋ ਰਾਹ ਵਿੱਚ ਸੁਰਾਖ ਨੇ ਕਿਤੇ, ਉਹ ਰਾਹ ਵਿੱਚ ਨਿਕਲ ਰਿਹਾ। ਤਾਂ ਜੇ ਉੱਥੇ ਪੂਰਾ ਲਿਜਾਣਾ ਫਿਰ ਪਿਛਲੇ ਸੁਰਾਖ ਬੰਦ ਕਰਨੇ ਪੈਣਗੇ, ਜਲਦੀ ਚਲਾ ਜਾਏਗਾ। ਜੇ ਪ੍ਰਾਪਤੀ ਜਲਦੀ ਚਾਹੀਦੀ ਹੈ ਤਾਂ ਉੱਧਰੋਂ ਥੋੜ੍ਹਾ ਜਿਹਾ ਰੋਕਣਾ ਪਏਗਾ ਜ਼ਰੂਰ, ਨਹੀਂ ਤਾਂ ਉੱਧਰ ਜਲਦੀ ਨਹੀਂ ਹੋਏਗਾ, ਥੋੜ੍ਹਾ ਥੋੜ੍ਹਾ ਹੁੰਦਾ ਹੀ ਰਹੇਗਾ। ਤਾਂ ਇਸ ਤਰ੍ਹਾਂ ਪਾਈਪ ਜਿਹੜੇ ਨੇ ਸੁਰਾਖਾਂ ਵਾਲੇ ਬਹੁਤੇ। ਤਾਂ ਸਤਿਗੁਰਾਂ ਨੇ ਕਿਹਾ ਕਿ ਸੰਤੋਖੀ ਦੂਸਰੀ ਤਰ੍ਹਾਂ ਦਾ ਹੈ, ਦੋ ਤਰ੍ਹਾਂ ਦਾ ਸੰਤੋਖੀ। ਤੁਸੀਂ ਮੁੰਦਰਾਵਾਂ ਪਾਈਆਂ ਨੇ ਅਤੇ ਸੰਤੋਖ ਧਾਰਨ ਕਰੋ, ਕਿਵੇਂ ਦਾ? ਪਹਿਲਾ ਸੰਤੋਖ, ਜੇ ਇਸ ਤਰ੍ਹਾਂ ਦਾ ਸੰਤੋਖ ਕਰਨਾ ਠੀਕ ਹੈ, ਚਾਹ ਪੈਦਾ ਹੋਵੇ ਹੀ ਨਾ, ਮੰਗਿਆ ਹੀ ਨਹੀਂ ਜਾਂਦਾ, ਇਹ ਥੋੜ੍ਹਾ ਜਿਹਾ ਕਮਜ਼ੋਰ ਸੰਤੋਖੀ ਹੈ, ਕਿਉਂਕਿ ਡਰਦਾ ਜੇ ਮੰਗ ਲਿਆ ਤਾਂ ਵਾਸ਼ਨਾ ਬਣ ਜਾਣੀ ਹੈ, ਕਮਜ਼ੋਰ ਹੈ ਥੋੜ੍ਹਾ ਜਿਹਾ, ਡਰਿਆ ਹੋਇਆ ਹੈ, ਭੱਜਿਆ ਹੋਇਆ ਹੈ, ਹੈ ਸਹੀ ਜ਼ਰੂਰ, ਇਹ ਡਰ ਗਿਆ ਕਿਤੇ ਵੇਖ ਲਿਆ ਅਤੇ ਫਸ ਨਾ ਜਾਵਾਂ, ਕਿਤੇ ਖਾ ਲਿਆ ਅਤੇ ਫਸ ਨਾ ਜਾਵਾਂ। ਪਰ ਪਹਿਲਾਂ ਪਹਿਲਾਂ ਇਹਨੂੰ ਅਪਣਾ ਲੈਣਾ ਚਾਹੀਦਾ ਜੀਵਨ ਨੂੰ ਸਿੱਧ ਕਰਨ ਵਾਸਤੇ। ਤਾਂ ਦੂਜੀ ਤਰ੍ਹਾਂ ਦਾ ਸੰਤੋਖੀ ਜਿਹੜਾ ਬਣਾਇਆ ਉਹ ਹੈ ਕਿ ਮੰਗੇ ਵੀ ਵਿੱਚ ਵੀ ਰਹੇ, ਜੇ ਮਿਲੇ ਤਾਂ ਧੰਨਵਾਦ, ਜੇ ਨਾ ਮਿਲੇ ਤਾਂ ਵੀ ਧੰਨਵਾਦ। ਇਸ ਲਈ ਦੋ ਮੁੰਦਰਾਵਾਂ ਪਵਾਈਆਂ ਸਾਨੂੰ ਗੁਰੂ ਸਾਹਿਬ ਨੇ, ਕੰਨਾਂ ਵਿੱਚ ਨਹੀਂ ਅੰਦਰ ਪਵਾਈਆਂ। ਸੰਤੋਖ ਦੋ ਤਰ੍ਹਾਂ ਦਾ ਦਿੱਤਾ, ਪਹਿਲੀ ਗੱਲ ਤੇ ਯਤਨ ਕਰ ਛੱਡ ਦੇ ਇਸ ਵਾਸ਼ਨਾ ਨੂੰ, ਕਿਉਂਕਿ ਜਦੋਂ ਛੱਡੇਗਾ ਸਭ ਕੁਝ ਮਿਲ ਜਾਏਗਾ। ਦੂਸਰੀ ਗੱਲ, ਜੇ ਵਿੱਚ ਰਹਿਣਾ ਤੇ ਮੰਗ ਲਿਆ ਕਰ, ਕੋਈ ਗੱਲ ਨਹੀਂ ਮੰਗਿਆ ਕਰ, ਪਰ ਗੁਰੂ ਜੋ ਕੁਝ ਕਰੇਗਾ ਉਹ ਠੀਕ ਹੈ, ਜੋ ਨਾ ਕਰੇਗਾ ਉਹ ਵੀ ਠੀਕ ਹੈ, ਕਿਉਂਕਿ ਉਹਦੇ ਵਿੱਚ ਗੁਰੂ ਨੂੰ ਪਤਾ ਹੈ ਅੱਗੇ ਕੀ ਹੈ। ਇੱਕ ਟ੍ਰੇਨ ਜਾ ਰਹੀ ਹੈ, ਉਹਨੂੰ ਥੋੜ੍ਹੀ ਪਤਾ ਵੀ ਅੱਗੇ ਸਿਗਨਲ ਠੀਕ ਨਹੀਂ, ਪਟੜੀ ਟੁੱਟੀ ਹੋਈ ਹੈ, ਜਾਂ ਅੱਗੇ ਪੁਲ ਜਿਹੜਾ ਉਹ ਹਿੱਲ ਰਿਹਾ ਹੈ, ਨਹੀਂ ਜਾਣਾ, ਉਹਨੂੰ ਤਾਂ ਡਰਾਈਵਰ ਨੇ ਰੋਕ ਦੇਣਾ ਹੈ, ਉਹ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾਏ ਤੁਰਨ ਵਾਸਤੇ, ਡਰਾਈਵਰ ਨੇ ਉਹਨੂੰ ਰੋਕ ਦੇਣਾ ਉੱਥੇ, ਭਾਵੇਂ ਉਹ ਲੇਟ ਹੋਵੇ, ਕੁਝ ਹੋ ਜਾਏ, ਇਹਦੇ ਨਾਲ ਉਹਦਾ ਪ੍ਰਯੋਜਨ ਨਹੀਂ, ਉਹਨੇ ਟ੍ਰੇਨ ਨੂੰ ਬਚਾਉਣਾ ਹੈ। ਤਾਂ ਸਿੱਖੀ ਦਾ ਮਤਲਬ ਇਹ ਹੈ ਕਿ ਗੁਰੂ ਜਿੱਥੇ ਡਰਾਈਵਰ ਹੈ ਸਿੱਖ ਦਾ, ਚਲਾਉਣ ਵਾਲਾ ਜੀਵਨ ਨੂੰ, ਤਾਂ ਉਹ ਗੁਰੂ ਨੂੰ ਪਤਾ ਬਈ ਅੱਗੇ ਕੀ ਹੈ, ਕਿੱਥੋਂ ਰੋਕਣਾ ਹੈ, ਕਦੋਂ ਕੱਢਣਾ ਹੈ, ਕਿੱਥੇ ਲੈ ਕੇ ਜਾਣਾ ਹੈ, ਕਿੱਥੇ ਨਹੀਂ ਲੈ ਕੇ ਜਾਣਾ। ਤਾਂ ਉਹ ਮੁੰਦਰਾਵਾਂ ਕਹੀਆਂ, ਕਹਿੰਦੇ ਮੁੰਦਾ ਸੰਤੋਖ, ਇਸ ਤਰ੍ਹਾਂ ਦਾ ਸੰਤੋਖ ਧਾਰਨ ਕਰ ਲਓ। ਵੈਸੇ ਸੰਤੋਖਣ ਦਾ ਅਰਥ ਹੈ ਬੰਦ ਕਰ ਲੈਣਾ, ਪੂਰਨ ਤ੍ਰਿਪਤੀ। ਇਹ ਥੋੜ੍ਹਾ ਜਿਹਾ ਅਭਿਆਸ ਵੀ ਕਰਨਾ ਚਾਹੀਦਾ 10 ਮਿੰਟ ਹਰ ਰੋਜ਼, ਕਿ ਜਿਸ ਵਕਤ ਇਹ ਹੋਵੇ ਬਈ ਖਿਆਲ ਅੰਦਰ ਚੱਲਦਾ ਰਹੇ ਬੈਠ ਕੇ, ਕੁਝ ਨਹੀਂ, ਕੁਝ ਚਾਹੀਦਾ ਹੀ ਨਹੀਂ 5 ਮਿੰਟ, ਤਾਂ ਉਹਦੇ ਤੋਂ ਬਾਅਦ ਇਹ ਵੀ ਖਿਆਲ ਬੰਦ ਹੋ ਜਾਵੇ, ਵੀ ਇਹ ਵੀ ਕਹਿਣਾ ਵੀ ਕੁਝ ਨਹੀਂ ਚਾਹੀਦਾ, ਹੋਰ ਅੰਦਰੋਂ ਛੁੱਟ ਜਾਏਗਾ ਸਾਰਾ ਕੁਝ। ਤਾਂ ਇਹ ਛੋਟੇ ਛੋਟੇ ਅਭਿਆਸ ਦਿੱਤੇ ਨੇ ਗੁਰੂ ਗ੍ਰੰਥ ਸਾਹਿਬ ਵਿੱਚ, ਪਰ ਹੁਣ ਅਸੀਂ ਕਰੀਏ ਕੀ? ਕਰਨਾ ਚਾਹੁੰਦੇ ਨਹੀਂ ਅਸੀਂ, ਔਰ ਉਹਨਾਂ ਗੱਲਾਂ ਨੂੰ ਅਸੀਂ ਭੁੱਲ ਗਏ ਹਾਂ, ਹੋਰ ਸਭ ਕੁਝ ਕਰੀ ਜਾਂਦੇ ਹਾਂ, ਉਹ ਹੀ ਪੜ੍ਹਨਾ ਸੁਣਨਾ ਗਾਉਣਾ ਬੋਲਣਾ ਹੈ, ਬਸ ਇੱਕੋ ਕਰਨਾ ਵਿੱਚੋਂ ਰਹਿ ਗਿਆ। ਤਾਂ ਕਹਿੰਦੇ ਸੰਤੋਖ, ਸੰਤੋਖ ਦੇ ਅਰਥ ਨੇ ਜਦੋਂ ਮਨ ਵਿੱਚ ਖਿਆਲੀ ਕਲਪਿਤ ਕੋਈ ਕਿਲਾ ਬਣਦਾ ਤਾਂ ਉਹਨੂੰ ਢਾ ਦੇ, ਉਸੇ ਵਾਲੇ ਪੈਰ ਮਾਰ ਕੇ ਖਤਮ ਕਰ ਦੇ, ਉਹ ਨਹੀਂ ਰਹਿਣਾ ਚਾਹੀਦਾ, ਤੋੜਦਾ ਜਾ ਉਸਨੂੰ, ਤੋੜਦਾ ਜਾ, ਜਿੱਦਣ ਉਹ ਬੰਦ ਹੋ ਜਾਣਗੇ ਖਿਆਲ, ਗੱਲ ਸ਼ੁਰੂ ਹੋ ਜਾਏਗੀ, ਉਸ ਤੋਂ ਪਹਿਲਾਂ ਨਹੀਂ ਹੋਵੇਗੀ। ਤਾਂ ਅੱਗੇ ਬਚਨ ਕੀਤਾ ਸ਼ਰਮ ਪਤ ਝੋਲੀ, ਪਤ ਅਤੇ ਝੋਲੀ ਦੋ ਚੀਜ਼ਾਂ ਨੇ, ਧਿਆਨ ਦਿਓ। ਪਤ ਦਾ ਅਰਥ ਇੱਥੇ ਹੈ, ਪਤ ਦੇ ਅਰਥ ਗੁਰਬਾਣੀ ਵਿੱਚ ਪੱਤਰ ਵੀ ਨੇ, ਪੱਤੇ ਜਿਸ ਨੂੰ ਕਹਿੰਦੇ ਹਾਂ,
पत दा अर्थ इज्जत भी है, पत दा अर्थ पति भी है, पर यह चौथी तरह का पत शब्द है जिदे अर्थ ने, पत दा अर्थ है पात्र, पात्र दा मतलब है भांडा, भांडे दा मतलब वो ठूठा जेड़ा जोगी हाथ विच फड़ के आटा मंगदे ने। झोली दा अर्थ है वो जदों भांडा भरिया जांदा है फिर उस झोली विच आटा लुद लैंदे ने, पा लैंदे ने। ये दो चीज़ां कहिंदे शर्म जेड़ा दो तरह दा होना चाहिए। शर्म ये दो अर्थ जुड़ते हैं, ध्यान देना, क्योंकि एक पत है ते एक झोली, एक भांडा ते एक झोली जिहदे विच पाईदा, फिर शर्म तो इको लफज है। ये अर्थ दो ने इत्थे, ध्यान दिओ, क्योंकि गुरबाणी के संबंध में यह ना सोचना भी अर्थ मैं जिहड़े कर लै वो दो नहीं, इशारे किए गए। देली दीपक अर्थ है ये, देली दीपक का मतलब वो दीवा जेड़ा दरवाजे विच रखिया, जेड़ा बाहर भी चानण देंदा ते अंदर भी। इत्थे शर्म दे अर्थ शर्म भी होणगे, हया, इत्थे शर्म दे अर्थ श्रम परिश्रम मेहनत भी होणगे। जदों जोगी मंगदे सन तां गुरु साहिब ने दोवें दरवाजे खुले रख दिते, कहण लगे पहली गल ते मेहनत कर ते तैनू मंगणा ही ना पए, कम कर हत्थां नाल परिश्रम कर, तेनू मंगना ना पए, इहदी तू बना लै पत, इहदा भांडा बना लै, मेहनत करिया कर, कम करिया कर, मंगना ना पए। चलो जे तुहाडा धर्म कहिंदा भी इह जंजाल ने नहीं छड सकदा ते मैं तेनू दूजा भी दरवाजा दस दिना, वो है शर्म। शर्म दा अर्थ लज्जिया, झाका, जे नहीं वो कम करना मंग के खाना ही ते घट्टो घट मंगन लगा झकिया कर, खोया ना कर लोगों तो, वर सराफ ना दिया कर, शर्म करया कर। कुछ शर्म दे अर्थ ने हया। जोगियां विच मंगण वाले दो तरह दे ने, एक ओ ने जेडे दरवाजे अगे जाके डंडा खड़काउण गए, अजे भी कदी कदी आउंदे मंगदे ने, वो डंडा खड़काउण दा मतलब है जां दे दिओ नहीं ते सराफ दे देंगा। बड़ा चलदा सी, लोग डरदे सी इन्हां तों, डर दे दान करते सन इन्हों तो, और इतों तक दान चलता सी। हुण इत्थे विषय, क्योंकि असी मर्यादा विच हां, कुछ गल्लां असी कह नहीं सकते बई, ये राजियां दियां बच्चियां भी दान विच मंग लैंदे सन। अकुआरी शब्द अगे तां आया है, हिंथा काल कुआरी, और यह एक योग तंत्र की विधि है, कुआरी इस्त्रियां नूं नाल रखना ते उहदे द्वारा ध्यान जोड़ना नाल रख के। बड़ा लंबा विषय है, ये कहना योग नहीं है, क्योंकि साडे विच इन्नी हिम्मत नहीं जे मैं पूरा कह दिया तो भी ये की है, ये क्यों लिखिया गया विच, क्योंकि असी पहले ही अश्लीलता तो बहुते डरे हुए हैं। तो ये अश्लीलता की असी व्याख्या तो नहीं करते, पर अंदर अंदर बड़ी चलती है, तो जे कि व्याख्या समझ लीए तो अंदरों घट जाएगी। तां इत्थे सतगुरां ने जोगियां नूं उपदेश दिता, पहली गल ते हत्थां नाल कम करो, शर्म दा अर्थ पहला अर्थ है मेहनत करो, मंगना ना पवे, जे नहीं कर सकते मंगना ही है तो सोटी ना खड़काया करो, वह बड़े अड़ियल हुंदे ने, इन्ना दिओगे ते तां जावांगे। और उन्हां दा एक होर तरीका हुंदा है, उन्हां नूं तुसीं 20 रुपए दिओ फिर कहणगे एक खेस भी दे दिओ, फिर वह दिओ, फिर किलो घ्यो भी दे दिओ, आप वेखे ने मैं कई थावां ते। तां जदों 5-6 वारी मंगी जे गए तां मैं सोचिया भी गुरु नानक साहिब सच्चे पातशाह तां ही तुसीं इहनां नूं कहा सी भी शर्म करो, कुछ थोड़ी जी हया करो, जे घर वाले ने एक चीज़ दित्ती है तां लै के संतोख कर लो इहनूं, पर बड़े अड़ियल हुंदे ने। फिर महात्मा बुद्ध ने अपने भिक्षु बनाए सन, भिक्षु भिख्या मंगण वाले, उहनां नूं जदों उन्होंने वेख्या भी भिख्या इन्हें भी मंगनी है तो जोगी भी मंगते हैं, तो बुद्ध ने एक तकीद कर दी कि जदों तुसी भिख्या मंगन जाना है वो इहदा एक तरीका सी हंकार मारन दा, मंगाउण दा एक तरीका सी बंदे दा हंकार मरे, ख्याल करना। गुरु साहिब ने भी सानू दिता है, तुसी आ कार सेवा वाले
किते किते हुण तां बहुत ही चल गया ना कम, सारे ने कार सेवा वाले पहला बड़े थोड़े सन। बाबा गुरमुख सिंह तो चले तो जदों मंगण जाते सन उन्होंने सिखाया जाता सी अगला जो मर्जी बोले तुसा अगों जवाब नहीं देना, कादे वास्ते इहदे अंदर नूं मार देना। और मैं वेख्या कि कार सेवा वालियां दे कोल 200 किले दे मालक जदों कोई आए वी सिखी किवें अंदर टिके, उन्होंने कहा बोरी फड़ लै दाने मंग के लिया प्रशादे मंग के लिया अपने पिंड विचों ही। हुण 200 किले दा मालक ते प्रशादे मंगदा फिरदा, हंकार कित्थे रहेगा। लोकां ने गल्लां बहुत कीतियां, टुट गया अंदरों सारा कुछ। इस करके जे इस अंदर नूं तोड़ना है ना हंकार, कह देना सौखा हंकार छड़ना, हंकार छड़ना है ते जिन्नी बंदे दी बदनामी निंदिया हो सके उन्ना जल्दी हंकार मरेगा। आदमी सच्चार होवे वैसे आदमी ठीक रहे, गलत ना करे जीवन विच, पर वो ठीक भी करे ते लोग किते किते उन्हों गलत भी कहन हंकार टुटेगा, उहदा अंदर ही ले जाएगा बिल्कुल। वो तोड़ना चाहता है गुरु उस तरीके नाल। तां बुद्ध ने वेख्या भी जिहड़े मंगण वाले ने बड़े अड़ियल ने, हया नहीं करते, शर्म तो अगे चले जाते ने, तां उन्होंने अपने भिक्षुआं नूं भिखारियां नूं एक जाच दसी, कहिंदे जदों जाना है दरवाजे दे अगे खड़े हो जाना, सिर्फ कुछ नहीं बोलना, खड़े रहना है। उन्ना चिर खड़े रहना भी जिन्ना चिर घर का कोई मैंबर तुहानूं देख ना लवे, बोलना कुछ नहीं। जदों अंदरों तुहाडे उत्ते झाती मार लै फिर 2-3 मिनट उड़ीक करनी है कुछ देण आया कि नहीं, जे देण आया तो पवा लैना, जे नहीं देण आया उस घर नूं सिर चुका के अगे चले जाना है। तो उन्होंने तरीका बनाया। सतगुरां ने कहा जे मंगना भी है तो शर्म का अर्थ है हया दे नाल, थोड़ा जा चक के। और ये सारियां अवस्थावां बाणी विचों पैदा होंदियां ने। बाणी की एक नाम की यह भी अवस्था सिखी दे विच कि जदों बंदा चाहुंदा होया भी कुछ मंगेगा नहीं, किते बैठा होया ना उहदे विच किसी चीज़ नूं चाहेगा जरूर पर झक्या रहेगा, चुप कर जाएगा, बोलेगा नहीं, जो मिलेगा सहजे प्राप्त कर लेगा। तो वह 2 तरह दियां शर्म पत झोली, ये भांडा ते झोली ध्यान कर। अगला बचन है ध्यान की करै बिभूत। शरीर ते स्वाह मलदे सन, हजूर ने कहा मौत का ध्यान करना ही शरीर ते स्वाह मलना है, मौत नूं चेते रख। स्वाह उह तां मलदे सन वी शरीर ने स्वाह हो जाणा। सतगुरां ने कहा मौत नूं चेते कर, स्वाह नूं चेते ना कर। ये तां बथेरी है तेरी चुल्हे विच जिथे प्रशादे पकाए ने, की अर्थ निकलणगे इस दे। मौत नूं चेते कर, ध्यान दी विभूत ला। खिंथा काल, खिंथा कहिंदे शरीर ते जिहड़ी गोदड़ी पाउंदे सन, समय नूं चेते रखना। समा लंघदा जा रहा है, इन्ने साल गुजर गए, उम्र लंघ गई है, निकलती जा रही हत्थां दे विचों, इनू चेते रखना, यह साड़ी खिंथा है। और कहिंदे कुआरी काया जुगत, इत्थे विश्राम लाया विद्वाना ने। जुगत दा अर्थ तरीका, कुआरी काया दी जिहड़ी तुसी जुगत वरत रहे हो, क्योंकि जो कि मैं पहला भी कहा सी एक जुगत वरतदे सन उन्हां दे किसे बड़े वड्डे नाथ ने एक प्रयोग कीता सी कि इस्त्री दे नाल ग्रिस्त दे अंदर रहण दे नाल, ग्रिस्ती तो है नहीं सन पर उन्हां ने प्रयोग कढ दिता। और गुरु साहब ने इसे सिस्टम नूं सैट करन लई ग्रिस्त बनाया तां कि इह उस प्रक्रिया विचों सहजे लंघ जाए। तां उह कुवारियां, कुवारी दा अर्थ अणव्याहियां बीबियां और व्याहियां होईयां भी, उन्हां दे जिहड़े टोले सन, मंडलियां सन, उन्हां दे विच वेखियां जा सकदियां सन। अज भी तुसीं वेखोगे कई उन्हां विच इस तरीआं भी हैं। तां इक तां उह कम करदियां, भोजन पकाउंदियां सन, तां इक उन्हां दा इक तरीका सी भी उन्हां नूं नाल रखण दे नाल बंदे दी समाधी लगदी है, तरीका सी उन्हां दा।
सतगुरां ने कहा भी ठीक नहीं, क्योंकि इस तरीके दे नाल जदों इस्त्रियां विच रहियां नाल रहियां तां बहुते नाथ बहुते सिद्ध भी बिचारी हो गए, आचरण तो डिग पए। सतगुरां ने फिर तरीका दस्या, कहन लगे कुवारी काया जुगत, काया दा अर्थ है शरीर, तू अपने शरीर नू नाल रख, अपने शरीर दे विच जिहड़ा रस है उहदा भोग कर। कुवारी रखण की बजाय शरीर नू वरत लै उस तरीके दे नाल, तेरे शरीर दे अंदर परमात्मा ने जिहड़ा नाम दा रस पाया है उहदा भोग कर। तू ਇਹ ਕੁਆਰੀ ਹੈ ਤੇਰਾ ਸਰੀਰ ਜਿਹੜਾ, ਕੁਆਰੀ ਦਾ ਅਰਥ ਹੈ ਸਾਬਤ, ਸਾਬਤ ਦਾ ਅਰਥ ਹੈ ਸੰਤੋਖੀ ਸਰੀਰ, ਵਾਸ਼ਨਾ ਤੋਂ ਰਹਿਤ। ਹੋਰ ਕਿਉਂ ਰੱਖਣਾ ਨਾਲ, ਉਹਨੇ ਤਾਂ ਤੈਨੂੰ ਵਾਸ਼ਨਾ ਗ੍ਰਸਤ ਕਰ ਦਿੱਤਾ, ਤਾਂ ਜੇ ਉਹ ਕਰਨਾ ਹੀ ਸੀ ਤਾਂ ਇੱਥੇ ਹੀ ਰਹਿ ਜਾਂਦਾ, ਘਰ ਵਿੱਚ ਗ੍ਰਸਤੇ ਰਹਿੰਦਾ, ਤਾਂ ਇਹ ਵੀ ਤਿਆਗ ਦਿੱਤਾ, ਪਰ ਉਹਦੇ ਤੋਂ ਵੀ ਡਿੱਗ ਪਿਆ। ਤਾਂ ਉੱਥੇ ਕਿਹਾ ਹੈ ਵੀ ਆਪਣੇ ਸਰੀਰ ਨੂੰ ਕੁਆਰੀ ਬਣਾ, शरीर का भोग कर, यानी कि शरीर के विच जेड़ा तेरे नाम का रस पाया वाहगुरु ने उहदा भोग कर। ये जुगत अपना, कुवारी काया जुगत, अगे बचन बहुत सुंदर है, कहिंदे डंडा प्रतीत, डंडा हथ विच रखदे सन और डंडे की लोड़ पैंदी सी हनेरे विच तुरन लई, जां पानी विचों लंघना हुंदा सी भी अगे टो लैणा किन्ना कु पानी है। सतगुरां ने कहा प्रतीत, जदों मैं अपने सिख दे विच विश्वास भरांगा, प्रतीत नाल टो टो के तुरेगा, डिगेगा नहीं, प्रतीत डिगण नहीं देंगे। जिवें डंडा एक कमजोर बंदे नूं डिगण नहीं देंदा, सहारा दे देंदा है, पानी विचों लंघा देंदा है, हनेरे विचों लंघा देंदा है डंडे दे सहारे दे नाल। इस तरह जिस बंदे विच प्रतीत विश्वास गहरा हो जाए, उहनूं डंडे दा कम देंदा, विश्वास डिगण नहीं देंदा। विश्वास तो बिना तो बंदा डिगा के डिगा है, क्योंकि उन्हें कोई गुरु नाल एग्रीमेंट कीता, कोई समझौता, कोई गल कीती भी ये देंगा ये होएगा, मैं ये कीता ये होएगा, तो वह जदों कुदरती है। कई तरीके ने जिन्हां नूं असीं जानदे नहीं, नहीं भी हो सकता, हो भी सकता है, जां उस तों बाद ज़्यादा भी हो सकता है। तो जे उहदे विच कोई उस काम दे होण विच जां कोई अगे पिछे गल हो गई, तो जे डंडा ना होया प्रतीत दा तो आदमी डिगेगा। इसलिए क्या डंडा प्रतीत, आई पंथी सगल जमाती, मन जीता जग जीत, आदेश तिसै आदेश, आद अनिल अनाद अनाहत, जुग जुग एको वेस। आई एक पंथी इन्हों का फिरका है, बारह विचों आई पंथी कहिंदे ने, सगल जमाती सारिया जमातों नाल प्रेम करना, मन जीता जग जीत, मन नू जितना। ये थोड़े जिहा विषय विस्तार मंगदे, पर अगलिया पौड़ियां दे नाल मिला के कल इन्हां दी फिर व्याख्या करांगे। आदेश दे अर्थ की ने, आदेश ते सह आदेश, ਇਹ ਇਹਨਾਂ ਕੋ ਆਪ ਜੀ ਨੇ ਪ੍ਰਵਾਨ ਕਰ ਲੈਣਾ ਇੱਕ ਦੋ ਮਿੰਟ ਵਾਸਤੇ। ਹੁਣ ਆਪ ਜੀ ਨੇ ਗੁਰਮੰਤਰ ਨਾਲ ਜੁੜਨਾ, ਔਰ ਜਿਹੜੀਆਂ ਸੰਗਤਾਂ ਦੇ ਆਪ ਨਜ਼ਦੀਕ ਹੋ ਜਿਹੜੀਆਂ ਆਉਂਦੀਆਂ ਨੇ, ਹੁਣ ਇਹ ਕਥਾ ਗੁਰੂ ਕਿਰਪਾ ਦੁਆਰਾ ਚੱਲੇਗੀ ਅੱਗੇ ਜਪਜੀ ਸਾਹਿਬ ਦੀ, ਕਿਉਂਕਿ ਬਾਅਦ ਵਿੱਚ ਫਿਰ ਸੰਗਤਾਂ ਕਹਿੰਦੀਆਂ ਨੇ ਦੱਸਿਆ ਨਹੀਂ, ਤਾਂ ਤੁਸੀਂ ਯਤਨ ਕਰਨਾ ਜਿਹੜਾ ਤੁਹਾਡੇ ਨੇੜੇ ਤੇੜੇ ਕੋਈ ਆਉਣ ਵਾਲਾ ਹੈ ਜਾਂ ਆਉਂਦਾ ਸੀ ਜਿਨ੍ਹਾਂ ਨੂੰ ਭੁੱਖ ਹੈ, ਉਹਨਾਂ ਨੂੰ ਖਬਰ ਦੇ ਦੇਣੀ ਕਿ ਕਥਾ ਚੱਲੇਗੀ ਹੁਣ ਜਪਜੀ ਸਾਹਿਬ ਦੀ ਜਿਹੜੀ ਅੱਗੇ ਹੈ। ਇੱਕ ਦੋ ਮਿੰਟ ਵਾਸਤੇ ਗੁਰੂ ਚਰਨਾਂ ਨਾਲ ਜੁੜੀਏ। ਵਾਹਿਗੁਰੂ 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 ਵਾਹਿਗੁਰੂ
वाहे गुरु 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 जी का खालसा वाहे गुरु जी की फतेह।